लर्न पंजाबी विद जगजीत सर। इस मां बोली दी सेवा विच लगे हुए चैनल दे राही असी उन्हां सारे विद्यार्थियों सिख्यार्थियों अध्यापकों शुभकामनाएं दिंदे हां जो कि अध्यापक पात्रता इम्तिहान दीआं तैयारियां कर रहे हैं, भावें वह पी एस टैट विच होण, एच टैट विच होण, रीत विच होण, सी टैट होण या होर भी जिन्ने भी अध्यापक पात्रता दे इम्तिहान होण दी तैयारी कर रहे हैं तो उन्होंने अपनी मां बोली पंजाबी नूं अपने करियर के तौर पर चुनिया है। असी उन्हां सारयां नूं बहुत बहुत धन्यवाद दिने करते हैं और नाल ही उन्होंने शुभकामनाएं दिने कि उन्होंने मां बोली पंजाबी नूं अपने करियर के तौर पर चुनिया है। आपां इस तो पहले इन सारे टॉपिक्स बारे जिहड़े कि असी कीते ने उन्हां बारे वीडियो देखिया ने, लैक्चर सुने ने, तो असी हुण उन्हां दे आधार ते एम सी क्यू ने बहु विकल्पियां बहु चोणवे उत्तरां दी जिहड़ी तैयारी कर रहे हैं। किसी चो कितने नंबर दा है, किसे कितने अंक दा आ रहा है, हरेक स्टेट दा जो टैट यानी टीचर एलिजिबिलिटी टैसट है उसका अंकों का अपना डिवीजन है। तो सब तो मेरी रिक्वेस्ट है भी इसनों बड़े सावधानी नाल करना है क्योंकि यह पेपर का टोटल पेपर का बहुत थोड़ा जहा हिस्सा बहुत महत्वपूर्ण बड़ा बड़ा क्रूशियल है। इस करके कई बार तुम्हें लगेगा भी इस विचों मैं किहड़ा ऑप्शन चुना, एको वर्गे ऑप्शन लगनगे, कई बार एक तो वध तुहानू पसंद आणगे, इस करके थोड़े नंबरां दी भी हानि हो सकती है। इसका एको एक उपाव है कि तुसी वध तो वध तैयारी करनी है। इसलिए की करना तुसी पी एस टैट, एच टैट, रीट, सी टैट जिन्हां विच भी पंजाबी विषय विच पंजाबी भाषा का अध्ययन जिहड़ा है यानी पैडागोजी है उसके बारे वध तो वध तैयारी करनी है। भावें इसनों ऑनलाइन देखो जां कोई भी किस तरह की गाइड्स वगैरह मंगा के उसकी तैयारी करो, परंतु तुसी पंजाबी दे इस पोर्शन बड़ी बड़ी ज़्यादा जो मेहनत शिद्दत नाल करना है। सैंपल पेपर विच तुसी मूल समग्री जरूर पढ़नी है और सैंपल पेपरां दी वध तो वध बाकी स्टेट्स दे सैंपल पेपर मंगा के वध तो वध सुचेत प्रैक्टिस करनी है। असी हुण शुरू करदे हां पर इस तो पहले मैं एक बेनती तुहाडे अगे करना चाहना कि इम्तिहान की तैयारी समय तुसी लर्न पंजाबी विद जगजीत सर इस चैनल के संपर्क विच साडे नाल रहना। असी अपने वल्लों कोशिश करांगे, ट्राई करांगे कि अपने व्यूवर्स की वध तो वध इन्हां जो अध्यापक पात्रता इम्तिहान है वध तो वध असी उन्हां दी सहायता कर सकीए, उन्हां दी प्रैक्टिस करा सकीए। जेकर तुहानूं किसी प्रकार की शंका होवे ता लर्न पंजाबी ऑफिशियल एट द रेट ऑफ gmail.com लर्न पंजाबी ऑफिशियल एट gmail.com इस ते मेल भेज सकते हो। इस तो अलावा जो साडा ऑफिशियल व्हाट्सएप नंबर है जिस ते कॉल करन दे बजाय मैसेज भेज सकते हो वह है 8595806114। दोबारा सुनो 8595806114। इस ते तुसी मैसेज भेज के या वॉइस मैसेज भेज के अपनी किसी भी समस्या नूं साडे नाल सांझा कर सकते हो। असी कोशिश करांगे कि आप जी दी अपनी समर्था दे अनुसार कोई योग सहायता कर सकीए। लो जी असी हुण अपना पहला टॉपिक शुरू करदे हां। साडा पहला टॉपिक है सिलेबस दी लिस्ट दे हिसाब नाल सिखण ते ग्रहणता यानी लर्निंग एंड एक्विजिशन। इस दे बहु विकल्पी यानी बहु चोणवे प्रश्न एम सी क्यू मल्टी चॉइस क्वेश्चन जो ने उसका सैट वन असी कर रहे हैं। इस कुल मिला के 33 प्रश्न ने, असी उन्हां नूं एक एक करके विचार दें। जो साडा पहला प्रश्न है वह है प्रायमरी पद्धर ते यानी प्रायमरी लैवल ते बच्चों लई जो तुसीं पढ़ाना है तो मुख रूप से किहो जे बाल साहित्य यानी किस तरह के बच्चों के साहित्य की चोण करोगे, जिहड़ा दिलचस्प ढंग नाल कदरां कीमतां यानी ह्यूमन वैल्यूज़ नूं सिखाउंदा होवे या जिहड़ा दिलचस्प ढंग नाल विज्ञानिक तत्थां यानी साइंटिफिक फैक्ट नूं बच्चों नूं समझाउंदा होवे, जिहड़ा दिलचस्प होवे ते बच्चों के अनुभव दा होवे। यानी इत्थे देखिया सी दिलचस्प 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 यानी दिलचस्प होना बच्चों के यानी बाल साहित्य लई बहुत जरूरी है। जिहड़ा दिलचस्प होवे और घट पन्नियां वाला यानी थोड़ी मैटीरियल होवे उहदे विच, इहदे विच जो तुहानूं सारे चंगे लग सकते हैं, परंतु जो असीं बाल प्राइमरी लैवल की और बाल साहित्य की गल करें बाल मनोविज्ञान की गल करते हैं सानूं पता होना चाहिए भी वह साहित्य सानूं चुनना चाहिए जिहड़ा दिलचस्प होवे, बच्चे लिए इंट्रस्टिंग होवे और बच्चों के जो अपने अनुभव नाल अपने एक्सपीरियंस नाल जुड़िया हो यानी बच्चे के लैवल का होना चाहिए। दूसरा प्रश्न है पढ़ाई विच उच्चे सुर और नीवे सुर के प्रयोग लिए की किया जाता है। जो असी इसकी गल करते हैं असी सुरां की गल कर रहे हैं तो
ਉੱਚੇ ਸੁਰ ਨੀਵੇਂ ਸੁਰ ਕਵਿਤਾ ਵਿੱਚ ਨਹੀਂ ਹੋਣਗੇ, ਉਹ ਬਲ ਯਾਨੀ ਪ੍ਰੈਸ਼ਰ ਵਿੱਚ ਨਹੀਂ ਹੋਣਗੇ ਔਰ ਜੋੜ ਵਿੱਚ ਵੀ ਨਹੀਂ ਹੋਣਗੇ, ਉਹ ਸੁਰ ਲਹਿਰ ਵਿੱਚ ਹੋਣਗੇ। ਯਾਨੀ ਪੜ੍ਹਾਈ ਵਿੱਚ ਉੱਚੇ ਸੁਰ ਨੀਵੇਂ ਸੁਰ ਜਦੋਂ ਅਸੀਂ ਪੜ੍ਹਾਈ ਕਰਾਉਂਦੇ ਹਾਂ ਫਿਰ ਉਹ ਸੁਰ ਲਹਿਰ ਦਾ ਅਧਿਐਨ ਕਰਦੇ ਹਾਂ, ਯਾਨੀ ਸੁਰ ਲਹਿਰ ਦੇ ਅਧੀਨ ਚੱਲਦੇ ਹਾਂ ਆਪਾਂ। ਤੀਸਰਾ ਪ੍ਰਸ਼ਨ ਹੈ ਸਾਡਾ, ਹੇਠ ਲਿਖੇ ਚਾਰ ਆਪਸ਼ਨ ਹੈ ਸਾਡੇ ਪ੍ਰਸ਼ਨ ਵਿੱਚ, ਇਹ ਚਾਰ ਆਪਸ਼ਨ ਨੇ ਉੱਤਰ ਵਿੱਚ, ਚਾਰ ਆਪਸ਼ਨ ਨੇ। ਹੇਠ ਲਿਖਿਆਂ ਵਿੱਚੋਂ ਕਿਹੜਾ ਵਿਕਲਪ ਯਾਨੀ ਕਿਹੜਾ ਆਪਸ਼ਨ ਪਾਠ ਪੁਸਤਕ ਦੇ ਅੰਦਰੋਂ ਇੰਨੀ ਇੰਟਰਨਲ ਪੱਖ ਨੂੰ ਪੇਸ਼ ਕਰਦੇ, ਇੰਟਰਨਲ ਇੱਥੇ ਲਿਖਿਆ ਡਿਜ਼ਾਈਨ, ਮੁੱਖ ਪੰਨਾ ਇਹ ਬਾਹਰਲੀਆਂ ਗੱਲਾਂ ਹੋ ਗਈਆਂ, ਪੁਸਤਕ ਦਾ ਮੁੱਲ ਇਹ ਬਾਹਰਲੇ ਟਾਈਟਲ ਦੀਆਂ ਗੱਲਾਂ ਹੋ ਗਈਆਂ, ਸ਼ਬਦ ਕੋਸ਼ ਉਸਦੇ ਅੰਦਰ ਹੁੰਦਾ ਹੈ, ਵਿਆਖਿਆ ਉਸਦੇ ਅੰਦਰ ਹੁੰਦੀ ਹੈ, ਟਿੱਪਣੀ ਉਸਦੇ ਅੰਦਰ ਹੁੰਦੀ ਹੈ। ਤੀਸਰਾ ਹੈ ਵਿਸ਼ੇ ਸਮੱਗਰੀ ਜਿਹੜਾ ਉਹਦਾ ਮੇਨ ਥੀਮ ਹੈ, ਉਹਦੀ ਭਾਸ਼ਾ, ਇਹ ਸਾਰੇ ਉਸਦੇ ਰਚਨਾ ਦੇ ਰੂਪ ਬਾਰੇ ਗੱਲ ਚੱਲ ਰਹੀ ਹੈ। ਰਚਨਾਕਾਰ ਯਾਨੀ ਜੋ ਵੀ ਕਹਾਣੀਕਾਰ ਹੈ, ਕਵੀ ਉਸਦੇ ਨਾਲ ਜਾਣ ਪਛਾਣ, ਔਰ ਜਾਂ ਫਿਰ ਸਿਰਲੇਖ ਉਹਦਾ ਟਾਈਟਲ ਕਿੱਸਾ ਹੈ, ਢੁਕਵਾਂ ਹੈ ਕਿ ਨਹੀਂ ਹੈ, ਜਾਂ ਸੰਦਰਭ ਦੀ ਰੈਫਰੈਂਸ ਦੀ ਗੱਲ, ਜਾਂ ਫਿਰ ਚਿੱਤਰਾਂ ਦੀ ਗੱਲ ਹੋ ਰਹੀ ਹੈ। ਅਸੀਂ ਜਦੋਂ ਗੱਲ ਕੀਤੀ ਪ੍ਰਸ਼ਨ ਦੀ ਤਾਂ ਪਾਠ ਦੇ ਅੰਦਰੂਨੀ ਪੱਖ ਨੂੰ ਕੌਣ ਪੇਸ਼ ਕਰਦਾ, ਡਿਜ਼ਾਈਨ ਤਾਂ ਬਾਹਰ ਦਾ, ਮੁੱਖ ਪੰਨਾ ਵੀ ਬਾਹਰ ਦੀ ਗੱਲ, ਇਹਦਾ ਮਤਲਬ ਜੋ ਸ਼ਬਦ ਕੋਸ਼ ਤੋਂ ਲੈ ਕੇ ਇਹ ਚਿੱਤਰ ਤੱਕ ਯਾਨੀ ਦੂਜਾ ਤੀਜਾ ਔਰ ਚੌਥਾ, ਇਹ ਜੋ ਹੈ ਇਸਦਾ ਸਹੀ ਆਪਸ਼ਨ ਹੈ। ਪਹਿਲਾ ਦੂਜਾ ਚੌਥਾ ਨਹੀਂ ਹੈ, ਜਾਂ ਫਿਰ ਪਹਿਲਾ ਦੂਜਾ ਤੀਜਾ ਨਹੀਂ ਹੈ, ਕਿਉਂਕਿ ਪਹਿਲਾਂ ਤਾਂ ਬਾਹਰ ਦੀ ਗੱਲ ਆ ਕਿ ਡਿਜ਼ਾਈਨ, ਮੁੱਖ ਪੰਨਾ, ਪੁਸਤਕ ਦਾ ਮੁੱਲ, ਇਹ ਤਾਂ ਬਾਹਰ ਦੀਆਂ ਗੱਲਾਂ, ਪਰ ਅਸੀਂ ਅੰਦਰੂਨੀ ਪੱਖ ਦੀ ਗੱਲ ਕਰ ਰਹੇ ਹਾਂ। ਇਸ ਕਰਕੇ ਜਿੰਨੀਆਂ ਵੀ ਗੱਲਾਂ ਨੇ ਸ਼ਬਦ ਕੋਸ਼ ਤੋਂ ਲੈ ਕੇ ਚਿੱਤਰ ਤੱਕ, ਇਹ ਸਭ ਅੰਦਰੂਨੀ ਜਿਹੜੇ ਉਸਦੇ ਆਸਪੈਕਟ ਨੇ ਕਿਸੇ ਵੀ ਚੰਗੀ ਕਿਤਾਬ ਦੇ, ਪਾਠ ਪੁਸਤਕ ਦੇ। ਹੁਣ ਅਸੀਂ ਚੌਥੇ ਪ੍ਰਸ਼ਨ ਕਰਨ ਜਾ ਰਹੇ ਹਾਂ, ਪ੍ਰਾਇਮਰੀ ਪੱਧਰ 'ਤੇ ਯਾਨੀ ਪ੍ਰਾਇਮਰੀ ਯਾਨੀ ਲੈਵਲ 'ਤੇ ਪੜ੍ਹਨ ਦਾ ਆਦਰਸ਼ਕ ਰੂਪ ਕੀ ਹੈ, ਬੱਚਿਆਂ ਨੂੰ ਅਸੀਂ ਕਹਿੰਦੇ ਪੜ੍ਹੋ, ਅਤੇ ਪੜ੍ਹਾਉਣ ਦਾ ਆਦਰਸ਼ਕ ਰੂਪ ਕੀ ਹੈ ਯਾਨੀ ਪਠਨ ਕੌਸ਼ਲ ਦਾ ਆਦਰਸ਼ ਰੂਪ, ਬੋਲ ਬੋਲ ਕੇ ਪੜ੍ਹਨਾ, ਜਾਂ ਬੜੀ ਤੇਜ਼ੀ ਤੇਜ਼ੀ ਨਾਲ ਪੜ੍ਹ ਜਾਣਾ, ਜਾਂ ਫਿਰ ਚੁੱਪ ਰਹਿ ਕੇ ਮੌਨ ਧਾਰਨ ਕਰਕੇ ਪੜ੍ਹਨਾ, ਮੌਨ ਪੜ੍ਹਨਾ, ਜਾਂ ਬਹੁਤ ਗਹਿਰਾ ਪੜ੍ਹਨਾ। ਅਸੀਂ ਪ੍ਰਾਇਮਰੀ ਪੱਧਰ ਦੀ ਬੱਚਿਆਂ ਦੇ ਲੈਵਲ ਦੀ ਗੱਲ ਕਰ ਰਹੇ, ਬਾਲ ਮਨੋਵਿਗਿਆਨ ਦੀ ਗੱਲ ਰਹੇ ਹਾਂ ਕਰ ਰਹੇ ਹਾਂ, ਅਤੇ ਬੋਲ ਬੋਲ ਕੇ ਪੜ੍ਹਨ ਨੂੰ ਪੜ੍ਹਨ ਦਾ ਆਦਰਸ਼ਕ ਰੂਪ ਮੰਨਿਆ ਜਾਂਦਾ ਹੈ। ਯਾਨੀ ਅਸੀਂ ਵਾਚਨ ਕੌਸ਼ਲ ਦੀ ਜਾਂ ਪਠਨ ਕੌਸ਼ਲ ਦੀ ਗੱਲ ਕਰ ਰਹੇ ਹਾਂ। ਹੁਣ ਅਸੀਂ ਚੱਲਦੇ ਹਾਂ ਪੰਜਵੇਂ ਪ੍ਰਸ਼ਨ 'ਤੇ। ਪੰਜਵਾਂ ਪ੍ਰਸ਼ਨ ਹੈ, ਪ੍ਰਾਇਮਰੀ ਪੱਧਰ 'ਤੇ ਪ੍ਰਾਇਮਰੀ ਲੈਵਲ 'ਤੇ ਬੱਚਾ ਜਮਾਤ ਵਿੱਚ ਗੱਲਾਂ ਕਰਦਾ ਕਰਦਾ ਜਿਹੜੀ ਉਹਦੀ ਆਪਣੀ ਮਾਂ ਬੋਲੀ ਹੈ ਨਾ, ਮੰਨ ਲਓ ਕੋਈ ਬੰਦਾ ਪੰਜਾਬੀ ਦਾ ਬੱਚਾ ਮੇਰੀ ਕਲਾਸ 'ਚ ਬੈਠਾ, ਪੰਜਾਬੀ ਦੀ ਜਮਾਤ 'ਚ ਬੈਠਾ, ਉਹ ਹਿੰਦੀ ਦੇ ਪਰਿਵਾਰ ਵਿੱਚੋਂ, ਹਿੰਦੀ ਬੋਲਣ ਵਾਲੇ ਵਿੱਚੋਂ, ਜਾਂ ਗੁਜਰਾਤੀ ਵਿੱਚੋਂ ਆਇਆ, ਜਾਂ ਫਿਰ ਕਿਸੇ ਹੋਰ ਪਰਿਵਾਰ ਬੋਲੀ ਵਿੱਚੋਂ ਆਇਆ, ਅਤੇ ਉਹ ਗੱਲਾਂ ਕਰਦਾ ਕਰਦਾ ਵਿਚਾਰ ਵਟਾਂਦਰਾ ਕਰਦਾ ਕਰਦਾ ਆਪਣੀ ਮਾਂ ਬੋਲੀ ਪੰਜਾਬ, ਆਪਣੀ ਮਾਂ ਬੋਲੀ 'ਚ ਉਹ ਬੋਲਦਾ, ਉਹਦੇ ਸ਼ਬਦਾਂ ਦਾ ਇਸਤੇਮਾਲ ਕਰਦਾ। ਹੁਣ ਸਾਡੇ ਕੋਲ ਕੀ ਆਪਸ਼ਨ ਨੇ ਕਿ ਮਾਂ ਬੋਲੀ ਇਸਤੇਮਾਲ ਕਰਨ ਨੂੰ ਅਸੀਂ ਟੋਕ ਦਾਂਗੇ, ਮਨਾ ਕਰ ਦਾਂਗੇ। ਦੂਸਰੀ ਗੱਲ, ਉਸ ਨੂੰ ਸਿਖਾਂਗੇ ਵੀ ਸਿਰਫ ਨਿਰੋਲ ਯਾਨੀ ਸ਼ੁੱਧ ਪੰਜਾਬੀ ਦੇ ਸ਼ਬਦ ਵਰਤੋ, ਅਸੀਂ ਉਸਨੂੰ ਮਜਬੂਰ ਕਰਾਂਗੇ। ਤੀਸਰਾ ਹੈ, ਉਸਦੀ ਗੱਲ ਬੜੇ ਚਾਅ ਨਾਲ ਸੁਣਾਂਗੇ, ਉਸਦੀ ਗੱਲ ਨੂੰ ਪੰਜਾਬੀ ਵਿੱਚ ਰਿਪੀਟ ਕਰ ਦਾਂਗੇ, ਦੁਹਰਾ ਦਿਆਂਗੇ, ਜਾਂ ਫਿਰ ਸਾਰੀ ਜਮਾਤ ਨੂੰ ਠੀਕ ਸ਼ਬਦ ਦਾ ਉਚਾਰਨ ਕਰਾਵਾਂਗੇ। ਪਰ ਠੀਕ ਗਲਤ ਤਾਂ ਉਸ ਬੱਚੇ ਦਾ ਜੋ ਆਪਣੀ ਮਾਤ ਭਾਸ਼ਾ ਬੋਲਿਆ, ਸਾਰਿਆਂ ਦੀ ਮਾਤ ਭਾਸ਼ਾ ਉਹ ਥੋੜ੍ਹਾ ਜੋ ਉਸ ਬੱਚੇ ਦੀ ਹੈ। ਇਸ ਤੋਂ ਭਾਵ ਹੈ ਕਿ ਅਸੀਂ ਉਸਦੀ ਗੱਲ ਬੜੇ ਚਾਅ ਨਾਲ ਸੁਣਾਂਗੇ, ਤਾਂ ਕਿ ਬੱਚੇ ਨੂੰ ਇਹ ਨਾ ਲੱਗੇ ਕਿ ਅਧਿਆਪਕ ਮੈਨੂੰ ਟੋਕ ਰਿਹਾ, ਬੱਚਾ ਸਹਿਮ ਜਾਂਦਾ ਹੈ। ਔਰ ਜਦੋਂ ਉਹ ਬੱਚਾ ਬੋਲਦਾ ਹੈ, ਤਾਂ ਜੇ ਉਹ ਬੋਲਦਾ ਹੈ, ਉਸ ਨੂੰ ਅਸੀਂ ਉਂਝ ਦਾ ਉਂਝ ਪੰਜਾਬੀ ਭਾਸ਼ਾ ਵਿੱਚ ਦੁਹਰਾ ਦਿਆਂਗੇ, ਤਾਂ ਕਿ ਬੱਚੇ ਨੂੰ ਲੱਗੇ ਕਿ ਮੈਂ ਸ਼ਾਇਦ ਕੁਝ ਗਲਤ ਬੋਲਿਆ, ਇਹਨੂੰ ਪੰਜਾਬੀ 'ਚ ਇਸ ਤਰ੍ਹਾਂ ਕਹਿੰਦੇ ਨੇ। ਤੀਸਰਾ ਆਪਸ਼ਨ ਠੀਕ ਹੈ। ਛੇਵਾਂ ਸਾਡਾ ਪ੍ਰਸ਼ਨ ਹੈ, ਵਾਇਗੋਤਸਕੀ ਦੇ ਅਨੁਸਾਰ ਭਾਸ਼ਾ ਵਿੱਚ ਕਿਸ ਦੀ ਸਭ ਤੋਂ ਵੱਡੀ ਭੂਮਿਕਾ ਹੈ, ਖਾਸ ਭੂਮਿਕਾ ਕਿਸ ਦੀ ਹੈ, ਸਭ ਤੋਂ ਵੱਡੀ ਭੂਮਿਕਾ, ਸਕੂਲ ਦੀ, ਜਾਂ ਫਿਰ ਮੀਡੀਆ ਦੀ, ਜਾਂ ਫਿਰ ਆਪਣੇ ਦਿਮਾਗ ਦੀ ਖਾਸ ਭੂਮਿਕਾ ਭਾਸ਼ਾ ਵਿੱਚ, ਜਾਂ ਫਿਰ ਸਮਾਜ ਦੀ ਭਾਸ਼ਾ, ਸਮਾਜ ਦੀ ਜਿਹੜੀ ਭੂਮਿਕਾ ਹੈ। ਇੱਥੇ ਤੁਹਾਨੂੰ ਇੱਕ ਜਾਂ ਦੋ 'ਚ ਜਿਹੜਾ ਕਨਫਿਊਜ਼ਨ ਹੋ ਸਕਦਾ ਹੈ, ਪਰ ਸਾਨੂੰ ਪਤਾ ਹੈ ਵੀ ਜੋ ਵਾਇਗੋਤਸਕੀ ਦੇ ਜਦੋਂ ਅਸੀਂ ਉਹਦੀ ਥਿਊਰੀ ਪੜ੍ਹਦੇ ਹਾਂ, ਤਾਂ ਉਹ ਕਹਿੰਦਾ ਵੀ ਭਾਸ਼ਾ ਸਿੱਖਣ ਵਿੱਚ ਨਾ ਉਹਦੇ ਸਮਾਜ ਦਾ ਬਹੁਤ ਪ੍ਰਭਾਵ ਪੈਂਦਾ। ਸਮਾਜ ਦਾ ਮਤਲਬ ਉਸ ਬੱਚੇ ਦਾ ਪਰਿਵਾਰ, ਉਸਦਾ ਆਲਾ ਦੁਆਲਾ, ਉਸਦੇ ਰਿਸ਼ਤੇਦਾਰੀ, ਉਸਦਾ ਮੁਹੱਲਾ ਔਰ ਉਸਦੇ ਸਾਥੀ, ਇਹਨਾਂ ਦਾ, ਇਸ ਨੂੰ ਸਮਾਜ ਕਿਹਾ ਜਾਂਦਾ, ਇਸ ਦਾ ਬੱਚੇ ਦੀ ਭਾਸ਼ਾ ਸਿੱਖਣ 'ਤੇ ਬਹੁਤ ਪ੍ਰਭਾਵ ਪੈਂਦਾ। ਸਾਡਾ ਸੱਤਵਾਂ ਪ੍ਰਸ਼ਨ ਹੈ, ਜਿਹੜੀ ਭਾਸ਼ਾ ਆਪਣੇ ਆਲੇ ਦੁਆਲੇ ਤੋਂ ਬੱਚਾ ਸਿੱਖਦਾ ਹੈ, ਉਹਨੂੰ ਕੀ ਕਹਿੰਦੇ ਹਾਂ? ਕਿ ਉਹਨੂੰ ਪਹਿਲੀ ਭਾਸ਼ਾ ਕਹਾਂਗੇ, ਜਾਂ ਦੂਜੀ ਭਾਸ਼ਾ ਕਹਾਂਗੇ, ਜਾਂ ਉਸਨੂੰ ਮਾਤ ਭਾਸ਼ਾ ਕਹਾਂਗੇ, ਜਾਂ ਉਸਨੂੰ ਹੋਰ ਭਾਸ਼ਾ ਕਹਾਂਗੇ? ਇਸ ਦਾ ਉੱਤਰ ਜਾਣਨ ਤੋਂ ਪਹਿਲਾਂ ਅਸੀਂ ਕਰਦੇ ਹਾਂ ਅੱਠਵਾਂ ਪ੍ਰਸ਼ਨ। ਅੱਠਵੇਂ ਪ੍ਰਸ਼ਨ ਵਿੱਚ ਲਿਖਿਆ ਹੈ, ਬੱਚਾ ਆਪਣੀ ਭਾਸ਼ਾ, ਜਿਹੜੀ ਭਾਸ਼ਾ ਆਪਣੇ ਸਕੂਲ ਤੋਂ ਸਿੱਖਦਾ ਹੈ, ਬੱਚਾ ਜਿਹੜੀ ਭਾਸ਼ਾ ਆਪਣੇ ਸਕੂਲ ਤੋਂ ਸਿੱਖਦਾ ਹੈ, ਮਾਤ ਭਾਸ਼ਾ ਤਾਂ ਘਰੋਂ ਪੜ੍ਹ ਕੇ ਆਇਆ। ਜਦੋਂ ਰਸਮੀ ਤੌਰ 'ਤੇ, ਫਾਰਮਲ ਤੌਰ 'ਤੇ, ਔਪਚਾਰਿਕ ਤੌਰ 'ਤੇ ਉਹ ਸਕੂਲ ਪੜ੍ਹਨਾ, ਉਹਨੇ ਪਹਿਲੀ ਭਾਸ਼ਾ ਸਿੱਖੀ। ਮੰਨ ਲਓ ਕਿਸੇ ਬੱਚੇ ਦੀ ਮਾਂ ਬੋਲੀ ਪੰਜਾਬੀ ਹੈ, ਉਹ ਪਹਿਲੀ ਉਹਦੀ ਮਾਤ ਭਾਸ਼ਾ ਹੈ। ਪਹਿਲੀ ਭਾਸ਼ਾ ਉਹਦੀ ਉਹ ਹੈ ਜੋ ਸਕੂਲ ਆ ਕੇ ਹਿੰਦੀ ਜਾਂ ਕੋਈ ਹੋਰ ਭਾਸ਼ਾ ਸਿੱਖੇਗਾ। ਇਸਦਾ ਮਤਲਬ ਜੋ ਪਹਿਲੀ ਭਾਸ਼ਾ ਹੈ ਉਹ ਹੈ ਉਸਦੀ ਜੋ ਸਕੂਲ ਤੋਂ ਸਿੱਖਦਾ, ਉਹ ਰਸਮੀ ਤੌਰ 'ਤੇ ਜਦੋਂ ਪੜ੍ਹਾਈ ਕਰਦਾ ਆਪਣੀ ਮਾਤ ਭਾਸ਼ਾ ਤੋਂ ਬਾਹਰ ਜਾ ਕੇ।
ਇੱਥੇ ਹੁਣ ਅਸੀਂ ਫਿਰ ਦੁਬਾਰਾ ਸੱਤਵੇਂ ਕੁਐਸਚਨ ਵੱਲ ਆਉਂਦੇ ਹਾਂ ਵੀ ਜਿਹੜੀ ਭਾਸ਼ਾ ਬੱਚਾ ਆਪਣੇ ਆਲੇ ਦੁਆਲੇ ਤੋਂ ਸਿੱਖਦਾ ਹੈ ਕਿ ਉਹ ਪਹਿਲੀ ਭਾਸ਼ਾ ਹੈ ਪਰ ਅਸੀਂ ਜਾਣ ਲਿਆ ਪਹਿਲੀ ਭਾਸ਼ਾ ਬੱਚਾ ਸਕੂਲ ਵਿੱਚ ਆ ਕੇ ਸਿੱਖਦਾ ਹੈ ਫਿਰ ਦੂਜੀ ਭਾਸ਼ਾ ਬਾਰੇ ਅਸੀਂ ਅੱਗੇ ਗੱਲ ਕਰਾਂਗੇ ਇੱਕ ਦੋ ਕੁਐਸਚਨ ਅੱਗੇ ਛੱਡ ਕੇ ਹੁਣ ਅਸੀਂ ਅਜੇ ਆਪਸ਼ਨ 'ਤੇ ਆਉਂਦੇ ਮਾਤ ਭਾਸ਼ਾ ਜਿਹੜਾ ਬੱਚਾ ਆਪਣੇ ਆਲੇ ਦੁਆਲੇ ਆਪਣੇ ਮਿੱਤਰਾਂ ਤੋਂ ਆਪਣੇ ਜਿਹੜੇ ਹਾਣ ਉਮਰ ਦੇ ਗੁਆਂਢੀਆਂ ਤੋਂ ਬੱਚਿਆਂ ਤੋਂ ਸਿੱਖਦਾ ਜਾਂ ਆਪਣੇ ਮਾਤਾ ਪਿਤਾ ਆਪਣੇ ਰਿਸ਼ਤੇਦਾਰਾਂ ਤੋਂ ਸਿੱਖਦਾ ਕਲੋਜ਼ ਰਿਲੇਸ਼ਨਸ ਤੋਂ ਸਿੱਖਦਾ ਉਸ ਨੂੰ ਅਸੀਂ ਮਾਤ ਭਾਸ਼ਾ ਕਹਿੰਦੇ ਹਾਂ ਫਿਰ ਦੁਬਾਰਾ ਅੱਠਵਾਂ ਪ੍ਰਸ਼ਨ 'ਤੇ ਆਉਂਦੇ ਹਾਂ ਬੱਚਾ ਜਿਹੜੀ ਭਾਸ਼ਾ ਆਪਣੇ ਸਕੂਲ ਤੋਂ ਸਿੱਖਦਾ ਉਸ ਨੂੰ ਕੀ ਕਹਾਂਗੇ ਮਾਤ ਭਾਸ਼ਾ ਘਰ ਸਿੱਖ ਕੇ ਆਇਆ ਦੂਜੀ ਭਾਸ਼ਾ ਦੇ ਸਿੱਖੇ ਨੇ ਅਸੀਂ ਪਹਿਲੀ ਭਾਸ਼ਾ ਦੀ ਗੱਲ ਕਰ ਰਹੇ ਹਾਂ ਵੀ ਜਿਹੜਾ ਰਸਮੀ ਤੌਰ 'ਤੇ ਜਦੋਂ ਪਹਿਲੀ ਲੈਂਗੁਏਜ ਬੱਚਾ ਆਪਣੇ ਘਰ ਤੋਂ ਬਾਹਰ ਨਿਕਲ ਸਕੂਲ ਵਿੱਚ ਸਿੱਖਣਾ ਸ਼ੁਰੂ ਕਰਦਾ ਉਸ ਦੀ ਪਹਿਲੀ ਭਾਸ਼ਾ ਨੌਵਾਂ ਪ੍ਰਸ਼ਨ ਹੈ ਸਾਡਾ ਬੱਚਾ ਘਰ ਦੇ ਵਾਤਾਵਰਣ ਵਿੱਚ ਕਿਹੜੇ ਭਾਸ਼ਾ ਕੌਸ਼ਲ ਸਿੱਖ ਲੈਂਦਾ ਅਸੀਂ ਚਾਰ ਭਾਸ਼ਾ ਕੌਸ਼ਲ ਦੀ ਗੱਲ ਕੀਤੀ ਹੈ ਇੱਕ ਤਾਂ ਬੱਚਾ ਬਚਪਨ ਤੋਂ ਜੰਮਣ ਤੋਂ ਹੀ ਸੁਣਦਾ ਫਿਰ ਉਸ ਅਨੁਕਰਨ ਕਰਕੇ ਬੋਲਦਾ ਬੋਲਣ ਤੋਂ ਬਾਅਦ ਫਿਰ ਉਸ ਨੂੰ ਪੜ੍ਹਨਾ ਸ਼ੁਰੂ ਕਰਦਾ ਫਿਰ ਉਸਦਾ ਲਿਖਤੀ ਜਾਂ ਲਿਖਣ ਜਿਹੜਾ ਨਾ ਕੁਐਸਚਨ ਉਹ ਬਾਅਦ 'ਚ ਵਿਕਸਿਤ ਹੁੰਦਾ ਸਕੂਲ ਰਸਮੀ ਤੌਰ 'ਤੇ ਵਿਕਸਿਤ ਹੁੰਦਾ ਹੁਣ ਇਹ 'ਚ ਦੇਖਦੇ ਹਾਂ ਪਹਿਲਾਂ ਸੁਣਨ ਅਤੇ ਬੋਲਣ ਬੱਚਾ ਸੁਣਦਾ ਫਿਰ ਬੋਲਦਾ ਇਹ ਠੀਕ ਹੈਗਾ ਬੱਚਾ ਘਰ ਤੋਂ ਕਿਹੜੇ ਭਾਸ਼ਾ ਕੌਸ਼ਲ ਸਿੱਖ ਕੇ ਆਉਂਦਾ ਦੂਸਰਾ ਸੁਣਨਾ ਅਤੇ ਪੜ੍ਹਨਾ ਘਰ ਤੋਂ ਸੁਣਦਾ ਤਾਂ ਹੈ ਪਰੰਤੂ ਪੜ੍ਹਦਾ ਸਕੂਲ ਆ ਕੇ ਤੀਸਰਾ ਪੜ੍ਹਨਾ ਔਰ ਲਿਖਣਾ ਇਹ ਦੋਨੋਂ ਜਿਹੜੇ ਆਸਪੈਕਟ ਨੇ ਦੋਨੋਂ ਆਪਸ਼ਨ ਨੇ ਵੀ ਪੜ੍ਹਨਾ ਸਕੂਲ ਆ ਕੇ ਸਿੱਖਦਾ ਰਸਮੀ ਤੌਰ 'ਤੇ ਲਿਖਣਾ ਵੀ ਸਕੂਲ ਆ ਕੇ ਸਿੱਖਦਾ ਅਤੇ ਬੋਲਣਾ ਤਾਂ ਘਰੋਂ ਸਿੱਖਦਾ ਹੈ ਮਾਤ ਭਾਸ਼ਾ ਦੇ ਤੌਰ 'ਤੇ ਪਰ ਲਿਖਣਾ ਸਕੂਲੇ ਆ ਕੇ ਸਿੱਖਦਾ ਇਹਦਾ ਮਤਲਬ ਸੁਣਨਾ ਅਤੇ ਬੋਲਣਾ ਜੋ ਬੱਚਾ ਹੈ ਆਪਣੇ ਘਰ ਦੇ ਵਾਤਾਵਰਣ ਵਿੱਚੋਂ ਸਿੱਖ ਕੇ ਭਾਸ਼ਾ ਦੇ ਕੌਸ਼ਲ ਆਉਂਦਾ ਦਸਵਾਂ ਪ੍ਰਸ਼ਨ ਹੈ ਸਾਡਾ ਬੱਚਾ ਸਕੂਲ ਵਿੱਚੋਂ ਕਿਹੜੇ ਭਾਸ਼ਾ ਕੌਸ਼ਲ ਸਿੱਖਦਾ ਹੈ ਸਕੂਲ ਵਿੱਚੋਂ ਕਿਹੜਾ ਸਿੱਖਦਾ ਉਸੇ ਵਰਗੇ ਕੁਐਸਚਨ ਹੈ ਬੋਲਣਾ ਅਤੇ ਪੜ੍ਹਨਾ ਹਾਂ ਸਕੂਲ ਵਿੱਚ ਪੜ੍ਹਨਾ ਸਿੱਖਦਾ ਪਰ ਬੋਲਣਾ ਘਰੋਂ ਸਿੱਖਦਾ ਬੋਲਣਾ ਅਤੇ ਲਿਖਣਾ ਹਾਂ ਬੋਲਣਾ ਤਾਂ ਘਰੋਂ ਸਿੱਖਦਾ ਪਰ ਸਕੂਲ ਆ ਕੇ ਲਿਖਣਾ ਸ਼ੁਰੂ ਕਰਦਾ ਫਿਰ ਸਕੂਲ ਵਿੱਚ ਕਿਹੜਾ ਭਾਸ਼ਾ ਕੌਸ਼ਲ ਸਿੱਖਦਾ ਉਹ ਸਿੱਖਦਾ ਲਿਖਣਾ ਔਰ ਸਿੱਖਦਾ ਪੜ੍ਹਨਾ ਦੋਨੋਂ ਫੋਰਮਲ ਰਸਮੀ ਐਜੂਕੇਸ਼ਨ ਵਿੱਚ ਆਉਂਦੇ ਨੇ ਔਰ ਪੜ੍ਹਨਾ ਸੁਣਨਾ ਇਹ 'ਚ ਪੜ੍ਹਨਾ ਤਾਂ ਸਕੂਲੀ ਹੈ ਪਰੰਤੂ ਜੋ ਸੁਣਨਾ ਉਹ ਘਰੇਲੂ ਮਾਤ ਭਾਸ਼ਾ ਨਾਲ ਸੰਬੰਧਿਤ ਹੈ ਇਸ ਕਰਕੇ ਜਦੋਂ ਬੱਚਾ ਸਕੂਲ ਵਿੱਚ ਕਿਹੜੇ ਭਾਸ਼ਾ ਸਿੱਖਦਾ ਇਹਦੀ ਗੱਲ ਆਵੇ ਤਾਂ ਅਸੀਂ ਲਿਖਾਂਗੇ ਲਿਖਣ ਅਤੇ ਪੜ੍ਹਨ ਦੇ ਕੌਸ਼ਲ ਸਿੱਖਦਾ ਚਾਰ ਕੌਸ਼ਲ ਨੇ ਸੁਣਨਾ ਬੋਲਣਾ ਲਿਖਣਾ ਪੜ੍ਹਨਾ ਫਿਰ ਲਿਖਣਾ ਹੁਣ 11ਵਾਂ ਪ੍ਰਸ਼ਨ ਹੈ ਜਦੋਂ ਕੋਈ ਗੈਰ ਪੰਜਾਬੀ ਹੁਣ ਜਿਹੜਾ ਮੈਂ ਦੱਸਿਆ ਸੀ ਵੀ ਇੱਕ ਪ੍ਰਸ਼ਨ ਹੈ ਵੀ ਆਪਣੇ ਆਲੇ ਦੁਆਲੇ ਤੋਂ ਕਿਹੜੀ ਭਾਸ਼ਾ ਸਿੱਖਦਾ ਉਹ ਮਾਤ ਭਾਸ਼ਾ ਸਕੂਲੇ ਆ ਕੇ ਕਿਹੜੀ ਸਿੱਖਦਾ ਉਹ ਪਹਿਲੀ ਭਾਸ਼ਾ ਸਿੱਖਦਾ ਫਿਰ ਇਹ ਜੋ ਮਾਤ ਭਾਸ਼ਾ ਪਹਿਲੀ ਭਾਸ਼ਾ ਦਾ ਆਧਾਰ ਬਣਦੀ ਹੈ ਔਰ ਜੋ ਮਾਤ ਭਾਸ਼ਾ ਔਰ ਪਹਿਲੀ ਭਾਸ਼ਾ ਇਹ ਬਾਕੀ ਭਾਸ਼ਾਵਾਂ ਦਾ ਆਧਾਰ ਬਣਦੀ ਹੈ ਹੁਣ ਅਸੀਂ ਪਹੁੰਚ ਗਏ 11ਵੇਂ ਪ੍ਰਸ਼ਨ 'ਤੇ ਇਹ ਵੀ ਇਸ ਨਾਲ ਰਿਲੇਟਿਡ ਹੈ ਜਦੋਂ ਕੋਈ ਗੈਰ ਪੰਜਾਬੀ ਯਾਨੀ ਜੋ ਪੰਜਾਬੀ ਨਹੀਂ ਜਾਣਦਾ ਉਹ ਪੰਜਾਬੀ ਭਾਸ਼ਾ ਸਿੱਖਦਾ ਵੱਡਾ ਹੋ ਕੇ ਤਾਂ ਉਸ ਲਈ ਉਹ ਕਿਹੜੀ ਭਾਸ਼ਾ ਹੋਏਗੀ ਮਾਤ ਭਾਸ਼ਾ ਉਹ ਘਰੋਂ ਸਿੱਖ ਕੇ ਆ ਰਿਹਾ ਪਹਿਲੀ ਭਾਸ਼ਾ ਉਸਨੇ ਸਕੂਲ ਆ ਕੇ ਸਿੱਖੀ ਉਸ ਤੋਂ ਬਾਅਦ ਜਦੋਂ ਉਸਨੇ ਸਕੂਲ ਵਿੱਚ ਦੂਜੀ ਉਸ ਤੋਂ ਇਲਾਵਾ ਭਾਸ਼ਾ ਸਿੱਖੀ ਉਹ ਫਿਰ ਅਸੀਂ ਉਸਨੂੰ ਦੂਜੀ ਭਾਸ਼ਾ ਕਹਾਂਗੇ ਵਿਦੇਸ਼ੀ ਭਾਸ਼ਾ ਤਾਂ ਕਹਾਂਗੇ ਨਹੀਂ ਕਿਉਂਕਿ ਵਿਦੇਸ਼ੀ ਭਾਸ਼ਾ 'ਚ ਅੰਗਰੇਜ਼ੀ ਹੁੰਦੀ ਜਾਂ ਜਰਮਨ ਹੁੰਦੀ ਫਰੈਂਚ ਹੁੰਦੀ ਫਿਰ ਅਸੀਂ ਕਹਿ ਸਕਦੇ ਸੀ ਪਰ ਇੱਥੇ ਪੰਜਾਬੀ ਭਾਸ਼ਾ ਸਿੱਖਦਾ ਇਹਦਾ ਮਤਲਬ ਉਹਦੀ ਦੂਜੀ ਭਾਸ਼ਾ ਹੋਏਗੀ ਪਹਿਲੀ ਭਾਸ਼ਾ ਮਾਤ ਭਾਸ਼ਾ ਘਰੋਂ ਸਿੱਖਿਆ ਆ ਮਾਤ ਭਾਸ਼ਾ ਉਹ ਘਰੋਂ ਸਿੱਖ ਹੈ ਪਹਿਲੀ ਭਾਸ਼ਾ ਉਸਨੇ ਰਸਮੀ ਤੌਰ 'ਤੇ ਸਕੂਲ ਪ੍ਰਾਪਤ ਕੀਤੀ ਔਰ ਜੋ ਦੂਜੀ ਭਾਸ਼ਾ ਜੋ ਗੈਰ ਭਾਸ਼ੀ ਬੱਚਾ ਹੈ ਪੰਜਾਬੀ ਭਾਸ਼ੀ ਬੱਚਾ ਹੈ ਜਦੋਂ ਪੰਜਾਬੀ ਵੀ ਸਿੱਖਣਾ ਸ਼ੁਰੂ ਕਰਦਾ ਉਹਦੇ ਲਈ ਫਿਰ ਉਹ ਦੂਜੀ ਭਾਸ਼ਾ 12ਵਾਂ ਪ੍ਰਸ਼ਨ ਹੈ ਸਾਡਾ ਭਾਸ਼ਾ ਸਿਖਲਾਈ ਦੇ ਕਿੰਨੇ ਕੌਸ਼ਲ ਨੇ ਅਸੀਂ ਗੱਲ ਕਰ ਚੁੱਕੇ ਹਾਂ ਭਾਸ਼ਾ ਦੇ ਦੋ ਰੂਪ ਨੇ ਲਿਖਿਤ ਔਰ ਮੌਖਿਕ ਪਰੰਤੂ ਭਾਸ਼ਾ ਦੀ ਸਿਖਲਾਈ ਦੇ ਚਾਰ ਕੌਸ਼ਲ ਕਿਹੜੇ ਕਿਹੜੇ ਇੱਕ ਤਾਂ ਸੁਣਨਾ ਬੋਲਣਾ ਪੜ੍ਹਨਾ ਔਰ ਲਿਖਣਾ ਇਸ ਤਰ੍ਹਾਂ ਇਸਦਾ ਮਤਲਬ ਹੈ ਵੀ ਭਾਸ਼ਾ ਕੌਸ਼ਲ ਦੇ ਭਾਸ਼ਾ ਸਿਖਲਾਈ ਦੇ ਚਾਰ ਕੌਸ਼ਲ ਨੇ ਕਿਹੜਾ ਕਿਹੜਾ ਸੁਣਨਾ ਬੱਚਿਆਂ ਨੂੰ ਭਾਵੇਂ ਉਹ ਸੁਣ ਕੇ ਜਿਹੜਾ ਆਪਣੀ ਕਾਫੀ ਸਾਰੀ ਮਾਤ ਭਾਸ਼ਾ ਗ੍ਰਹਿਣ ਕਰ ਚੁੱਕਿਆ ਹੈ ਪਰ ਬੱਚਿਆਂ ਨੂੰ ਸੁਣਨਾ ਸਿਖਾਉਣ ਦੇ ਕੌਸ਼ਲ ਨਿਪੁੰਨ ਕਰਨ ਲਈ ਸਕੂਲ 'ਚ ਬੜੀਆਂ ਸਾਰੀਆਂ ਐਕਟੀਵਿਟੀਜ਼ ਹੁੰਦੀਆਂ ਨੇ ਅਤੇ ਉਹ ਚਾਰ ਨੇ ਭਾਸ਼ਾ ਦੇ ਕੌਸ਼ਲ ਭਾਸ਼ਾ ਸਿਖਲਾਈ ਦੇ 13ਵਾਂ ਪ੍ਰਸ਼ਨ ਹੈ ਸਾਡਾ ਵੀ ਭਾਸ਼ਾ ਨੂੰ ਸਿੱਖਣ ਲਈ ਨਿਯਮਬੱਧ ਪ੍ਰਣਾਲੀ ਕੀ ਹੈ ਨਿਯਮਾਂ ਦੇ ਵਿੱਚ ਬੰਨੀ ਹੋਈ ਕੀ ਉਪਭਾਸ਼ਾ ਨਿਯਮਾਂ ਵਿੱਚ ਬੰਨੀ ਹੈ ਨਹੀਂ ਅਸੀਂ ਟਕਸਾਲੀ ਬੋਲੀ ਦੀ ਗੱਲ ਕੀਤੀ ਨਿਯਮਾਂ ਵਿੱਚ ਬੰਨੀ ਹੈ ਔਰ ਟਕਸਾਲੀ ਬੋਲੀ ਦਾ ਹਮੇਸ਼ਾ ਵਿਆਕਰਣ ਹੁੰਦਾ ਹੈ ਹਰੇਕ ਟਕਸਾਲੀ ਬੋਲੀ ਦਾ ਮਿਆਰੀ ਬੋਲੀ ਦਾ ਸਟੈਂਡਰਡ ਬੋਲੀ ਦਾ ਕੇਂਦਰੀ ਬੋਲੀ ਦਾ ਆਪਣਾ ਵਿਆਕਰਣ ਹੁੰਦਾ ਅਤੇ ਲਿਪੀ ਨਿਯਮਬੱਧ ਪ੍ਰਣਾਲੀ ਨਹੀਂ ਹੈ ਤਾਂ ਸਹੀ ਪਰੰਤੂ ਅਸੀਂ ਭਾਸ਼ਾ ਨੂੰ ਸਿੱਖਣ ਦੀ ਭਾਸ਼ਾ ਨੂੰ ਲਿਖਣ ਦੀ ਗੱਲ ਨਹੀਂ ਕਰ ਰਹੇ
ਭਾਸ਼ਾ ਨੂੰ ਸਿੱਖਣ ਦੀ ਗੱਲ ਕਰਾਂ, ਬੜੀਆਂ ਬਰੀਕੀਆਂ ਨੇ ਐਮ ਸੀ ਕਿਊ ਵਿੱਚ, ਤੁਸੀਂ ਧਿਆਨ ਨਾਲ ਸੁਣੋਗੇ ਤਾਂ ਤੁਹਾਡਾ ਜੋ ਆਪਸ਼ਨ ਹੈ ਸਹੀ ਚੁਣਿਆ ਜਾਏਗਾ। ਕਈ ਵਾਰ ਇੱਦਾਂ ਹੁੰਦਾ ਵੀ ਸਾਡਾ ਇੱਕਦਮ ਸਹੀ ਆਂਸਰ 'ਤੇ ਕਲਿੱਕ ਕਰਦਾ, ਅਸੀਂ ਉਹਨੂੰ ਰਾਈਟ ਕਰ ਦਿੰਦੇ ਹਾਂ। ਕਈ ਵਾਰ ਸਾਨੂੰ ਲੱਗਦਾ ਵੀ ਇੱਕ ਔਰ ਦੋ ਦੇ ਵਿੱਚ ਸ਼ਾਇਦ ਮੈਨੂੰ ਕਨਫਿਊਜ਼ਨ ਹੈ, ਕਈ ਵਾਰ ਚਾਰੋਂ ਇਸ ਤਰ੍ਹਾਂ ਦੇ ਆਪਸ਼ਨ ਆ ਜਾਂਦੇ ਨੇ ਜਿਨ੍ਹਾਂ ਵਿੱਚ ਛਾਂਟਣਾ ਸਾਡੇ ਲਈ ਬੜੀ ਟੇਢੀ ਖੀਰ ਹੋ ਜਾਂਦਾ। ਇਸ ਕਰਕੇ ਸਾਨੂੰ ਧਿਆਨ ਰੱਖਣਾ ਪਏਗਾ। ਅੱਗੇ ਕਾਰਜ ਸ਼ੈਲੀ, ਯਾਨੀ ਜਦੋਂ ਸਟਾਈਲ ਹੈ ਸਾਡਾ ਕੰਮ ਕਰਨ ਦਾ, ਭਾਸ਼ਾ ਨੂੰ ਸਿੱਖਣ ਦੀ ਜੋ ਨਿਯਮਬੱਧ ਪ੍ਰਣਾਲੀ ਹੈ ਨਾ, ਉਹਦੇ ਨਿਯਮਾਂ ਦੇ ਅਨੁਸਾਰ ਸ਼ੁੱਧੀ ਅਸ਼ੁੱਧੀ ਦਾ ਧਿਆਨ ਰੱਖ ਕੇ, ਮਾਤਰਾਵਾਂ ਦਾ ਧਿਆਨ ਰੱਖ ਕੇ, ਉਹ ਜਿਹੜੀ ਸਾਰੀ ਗੱਲ ਹੈ ਉਹ ਵਿਆਕਰਣ ਵਿੱਚ ਆਉਂਦੀ। ਵਿਆਕਰਣ ਵਿੱਚ ਉਸਦਾ ਨਿਯਮਬੱਧ ਗਿਆਨ, ਕਿਸੇ ਵੀ ਭਾਸ਼ਾ ਦਾ ਨਿਯਮਬੱਧ ਗਿਆਨ ਕਰਾਇਆ ਜਾਂਦਾ ਹੈ ਵਿਆਕਰਣ। ਸਾਡਾ 14th ਯਾਨੀ 14th ਪ੍ਰਸ਼ਨ ਹੈ ਕਿ ਭਾਸ਼ਾ ਸਿੱਖਣ ਲਈ ਵਿਆਕਰਣ ਬਹੁਤ ਮਹੱਤਵਪੂਰਨ, ਬੜਾ ਕਰੂਸ਼ੀਅਲ, ਬਹੁਤ ਇਫੈਕਟਿਵ ਰੋਲ ਅਦਾ ਕਰਦੀ ਹੈ। ਇਹ ਲਿਖਾਂਗੇ ਹਾਂ, ਨਹੀਂ ਤਾਂ ਆ ਹੀ ਨਹੀਂ ਸਕਦਾ ਵੀ ਭਾਸ਼ਾ ਸਿੱਖਣ 'ਚ ਵਿਆਕਰਨ ਤਾਂ ਬਹੁਤ ਜ਼ਰੂਰੀ ਹੈ। ਭਾਸ਼ਾ ਸਿੱਖ ਗਿਆ, ਵਿਆਕਰਨ ਨਹੀਂ ਸਿੱਖਿਆ ਤਾਂ ਉਹ ਬੰਦਾ ਜਿਹੜਾ ਨਾ ਉਹ ਲਿੰਗ ਵਚਨ ਔਰ ਸਿੰਗਲਰ ਪਲੂਰਲ 'ਚ ਉਹ ਜੋ ਰੂਪ ਬਦਲਦੇ ਨੇ ਕਿਰਿਆਵਾਂ ਦੇ, ਉਹ ਫਿਰ ਉਹ ਸਹੀ ਤਰੀਕੇ ਨਾਲ ਨਿਭਾ ਨਹੀਂ ਪਾਏਗਾ। ਇਸ ਕਰਕੇ ਭਾਸ਼ਾ ਸਿੱਖਣ ਲਈ ਵਿਆਕਰਨ ਦਾ ਬਹੁਤ ਮਹੱਤਵਪੂਰਨ ਰੋਲ ਹੈ। ਹੁਣ ਦੇਖੋ ਇਹਦਾ ਤੀਜਾ, ਸ਼ਾਇਦ ਇਹ ਕੋਈ ਚੰਗਾ ਆਪਸ਼ਨ ਨਹੀਂ ਹੈ, ਪਤਾ ਨਹੀਂ, ਇਹ ਵੀ ਕੋਈ ਚੰਗਾ ਆਪਸ਼ਨ ਨਹੀਂ ਹੈ। ਇਸ ਕਰਕੇ ਅਸੀਂ ਇਹਨਾਂ ਦੋਨੋਂ ਆਪਸ਼ਨ ਨੂੰ ਇੱਕਦਮ ਕੈਂਸਲ ਕਰਦੇ ਹਾਂ ਕਿਉਂਕਿ ਇਹ ਚੰਗੇ ਆਪਸ਼ਨ ਨਹੀਂ ਹੈ। 15th ਹੈ ਸਾਡਾ ਕਿ ਗਲਤੀਆਂ ਭਾਸ਼ਾ ਸਿੱਖਣ ਵਿੱਚ ਮਦਦ ਕਰਦੀਆਂ, ਬੱਚਾ ਬਹੁਤ ਮਿਸਟੇਕ ਕਰਦਾ, ਕਿ ਭਾਸ਼ਾ ਸਿੱਖਣ ਵਿੱਚ ਉਸਦੀ ਮਦਦ ਹੋ ਰਹੀ ਹੈ, ਇਹਦੇ ਲਿਖਾਂਗੇ ਹਾਂ। ਪਰ ਜਦੋਂ ਬੱਚੇ ਨੂੰ ਪਤਾ ਹੋਏ ਕਿ ਮੈਂ ਗਲਤੀਆਂ ਕਰ ਰਿਹਾ ਔਰ ਫਿਰ ਮਾਸਟਰ ਨੇ, ਅਧਿਆਪਕ ਨੇ ਉਸਦਾ ਸੁਧਾਰ ਕਰਾਇਆ, ਜਦੋਂ ਤੱਕ ਗਲਤੀਆਂ ਨੂੰ ਪਕੜ ਕੇ ਉਸਦਾ ਨਿਰੀਖਣ ਕਰਕੇ, ਉਸਦੀ ਤਕਸ਼ੀਸ਼ ਕਰਕੇ, ਡਾਇਗਨੋਸ ਕਰਕੇ, ਉਸਦਾ ਫਿਰ ਰੈਮੇਡੀਅਲ ਉਪਚਾਰ ਨਹੀਂ ਕੀਤੇ ਜਾਂਦੇ, ਉਦੋਂ ਤੱਕ ਗਲਤੀਆਂ ਸਹਾਇਕ ਸਿੱਧ ਨਹੀਂ ਹੁੰਦੀਆਂ। ਇਸ ਦਾ ਮਤਲਬ ਹੈ ਵੀ ਜੋ ਗਲਤੀਆਂ ਨੇ ਨਾ, ਉਹ ਭਾਸ਼ਾ ਸਿੱਖਣ ਵਿੱਚ ਹਾਂ ਬਹੁਤ ਮਦਦ ਕਰਦੀਆਂ ਨੇ। 16th ਪ੍ਰਸ਼ਨ ਹੈ ਸਾਡਾ, ਭਾਸ਼ਾ ਸਿੱਖਣਾ ਬੱਚੇ ਦੀ ਕਿਹੜੀ ਪ੍ਰਵਿਰਤੀ ਹੈ? ਕਿ ਉਹ ਅਸੁਭਾਵਿਕ ਪ੍ਰਵਿਰਤੀ ਹੈ, ਯਾਨੀ ਨੈਚੁਰਲ ਨਹੀਂ ਹੈ, ਜਾਂ ਕਿ ਉਹ ਸੁਭਾਵਿਕ ਹੈ, ਜਾਂ ਫਿਰ ਕਿ ਉਹ ਸਹਿਜ ਹੈ? ਸਹਿਜ ਹੁੰਦਾ ਕਿ ਬੱਚਾ ਬਿਨਾਂ ਜ਼ੋਰ ਦੇ ਆਪਣੇ ਆਪ ਸਿੱਖੀ ਜਾਂਦਾ ਹੈ। ਇੱਦਾਂ ਕੋਈ ਬੱਚਾ ਆਪਣੇ ਘਰ ਵਿੱਚ ਪਲ ਰਿਹਾ, ਉਹ ਨਿਯਮ ਨਹੀਂ ਸਿੱਖ ਰਿਹਾ, ਕਿਸ ਪੰਜਾਬੀ ਦੀ ਗਰਾਮਰ ਦੇ ਵਿਆਕਰਣ ਦੇ ਨਿਯਮ ਨਹੀਂ ਸਿੱਖ ਰਿਹਾ, ਪਰ ਜਦੋਂ ਤੱਕ ਉਹ 5 ਦਾ ਹੁੰਦਾ, ਉਹ ਸਾਰੇ ਅੰਦਰ ਖਾਤੇ ਅੰਤਸ਼ਕਰਨ ਵਿੱਚ ਉਹ ਸਾਰੇ ਨਿਯਮ ਸਿੱਖ ਚੁੱਕਾ ਹੁੰਦਾ, ਉਸਦਾ ਸਹੀ ਸਫਲ ਔਰ ਕੁਸ਼ਲ ਪ੍ਰਯੋਗ ਕਰ ਰਿਹਾ ਹੁੰਦਾ। ਇਹਦਾ ਮਤਲਬ ਜਿਹੜੀ ਭਾਸ਼ਾ ਸਿੱਖਣ ਦੀ ਪ੍ਰਵਿਰਤੀ ਹੈ ਨਾ ਬੱਚੇ ਦੀ, ਉਹ ਸਹਿਜ ਅਤੇ ਸੁਭਾਵਿਕ ਹੈ, ਨਹੀਂ ਆਟੋਮੈਟਿਕਲੀ ਉਹ ਬੜੇ ਸਹਿਜ ਨਾਲ ਉਹਨੂੰ ਸਿੱਖ ਲੈਂਦਾ। 17th ਪ੍ਰਸ਼ਨ ਹੈ ਸਾਡਾ, ਭਾਸ਼ਾ ਸਿਖਾਉਣ ਦਾ ਸੁਭਾਵਿਕ ਕ੍ਰਮ ਕੀ? ਜਦੋਂ ਅਸੀਂ ਭਾਸ਼ਾ ਸਿਖਾਉਣ ਦੀ ਗੱਲ ਕਰਦੇ ਹਾਂ, ਪ੍ਰਾਇਮਰੀ ਪੱਧਰ 'ਤੇ ਗੱਲ ਕਰਦੇ ਹਾਂ, ਤਾਂ ਸਾਨੂੰ ਪਤਾ ਹੈ ਕਿ ਬੱਚਾ ਸੁਣਦਾ ਔਰ ਬੋਲਦਾ ਘਰੋਂ ਇਹ ਸਾਰੇ ਕੌਸ਼ਲ ਸਿੱਖ ਕੇ ਆਉਂਦਾ। ਇਹਨਾਂ ਕੌਸ਼ਲਾਂ ਦੀ ਜੋ ਸੁਧਾਈ ਹੈ, ਜੋ ਪਰਿਪੱਕਵਤਾ ਹੈ, ਜੋ ਮੈਚੋਰਿਟੀ ਹੈ, ਸਕੂਲੇ ਆ ਕੇ ਹੁੰਦੀ ਹੈ। ਉਸ ਦਾ ਫਿਰ ਬੱਚਾ ਪੜ੍ਹਨਾ ਸਿੱਖਦਾ, ਫਿਰ ਉਹ ਲਿਖਣਾ ਸਿੱਖਦਾ। ਇਸ ਦਾ ਮਤਲਬ ਪੜ੍ਹਨਾ ਲਿਖਣਾ ਤਾਂ ਸਕੂਲ 'ਚ ਹੈ, ਪਰੰਤੂ ਉਸ ਤੋਂ ਪਹਿਲੇ ਬੋਲਣਾ ਔਰ ਸਮਝਣਾ ਉਹ ਸਿੱਖ ਚੁੱਕਿਆ ਹੈ, ਸੁਣਨਾ ਸਿੱਖ ਚੁੱਕਿਆ ਹੈ, ਸਮਝਣਾ ਸਿੱਖ ਚੁੱਕਿਆ ਹੈ, ਬੋਲਣਾ ਸਿੱਖਣਾ ਜਿਹੜਾ ਉਹ ਸਕੂਲ ਆ ਕੇ ਕਰਦਾ। ਇੱਥੇ ਸੀਕੁਐਂਸ ਗਲਤ ਹੋ ਗਿਆ। ਫਿਰ ਅੱਗੇ ਲਿਖਣਾ ਬੋਲਣਾ, ਲਿਖਣ ਦੀ ਗੱਲ ਪਹਿਲੇ ਕਿ ਪਰ ਬੱਚਾ ਲਾਸਟ 'ਚ ਲਿਖਣਾ ਸ਼ੁਰੂ ਕਰਦਾ, ਪਰੰਤੂ ਜੋ ਚੌਥਾ ਆਪਸ਼ਨ ਹੈ, ਪਹਿਲੇ ਸੁਣਦਾ ਬੱਚਾ, ਭਾਸ਼ਾ ਕੌਸ਼ਲਾਂ ਦੇ ਹਿਸਾਬ ਨਾਲ ਗੱਲ ਕਰ ਰਿਹਾ, ਪਹਿਲੇ ਬੱਚਾ ਸੁਣਦਾ, ਫਿਰ ਉਹ ਬੋਲਦਾ, ਫਿਰ ਉਹ ਪੜ੍ਹਦਾ, ਫਿਰ ਉਹ ਲਿਖਦਾ। ਇਹ ਭਾਸ਼ਾ ਸਿੱਖਣ ਦਾ ਸੁਭਾਵਿਕ ਕ੍ਰਮ ਹੈ, ਕ੍ਰਮ ਯਾਨੀ ਸੀਕੁਐਂਸ। ਉਸ ਤੋਂ ਬਾਅਦ ਹੈ 18th ਪ੍ਰਸ਼ਨ, ਦਿਮਾਗ ਦੀ ਪ੍ਰਕਿਰਿਆ ਕੇਵਲ ਸਰੀਰ ਦੇ ਅੰਗਾਂ ਦੇ ਉੱਚਿਤ ਅਭਿਆਸ ਅਤੇ ਸਿਖਲਾਈ ਦੁਆਰਾ ਹੀ ਪ੍ਰਾਪਤ ਕੀਤੀ ਜਾ ਸਕਦੀ ਹੈ। ਜੋ ਦਿਮਾਗ ਦੀ ਪ੍ਰਕਿਰਿਆ ਹੈ, ਜੋ ਪ੍ਰੋਸੈਸ ਆਫ ਮਾਇੰਡ ਹੈ, ਇਹ ਸਰੀਰ ਦੇ ਅੰਗਾਂ ਦੀ ਹਲਚਲ, ਉੱਚਿਤ ਅਭਿਆਸ ਅਤੇ ਸਿਖਲਾਈ ਦੁਆਰਾ ਹੀ ਪ੍ਰਾਪਤ ਕੀਤੀ ਜਾ ਸਕਦੀ ਹੈ। ਇਹ ਹੈ ਮਹਾਤਮਾ ਗਾਂਧੀ ਦਾ ਪ੍ਰਸ਼ਨ, ਇਹ ਧਿਆਨ ਰੱਖਣਾ। ਜਦੋਂ ਕੋਟੇਸ਼ਨ ਸੰਤ ਕੋਟੇਸ਼ਨ ਤੁਸੀਂ ਇਨ ਬਿਨ ਉਸ ਵਿਅਕਤੀ ਦੇ ਨਾਲ ਜੋੜ ਕੇ ਕਰੋਗੇ, ਤੁਹਾਨੂੰ ਪਤਾ ਹੋਏਗਾ ਵੀ ਇਹ ਜੋ ਕੋਟੇਸ਼ਨ ਹੈ, ਇਹ ਜੋ ਭਾਵ ਜਾਂ ਕਥਨ ਹੈ, ਇਹ ਜੋ ਮਹਾਤਮਾ ਗਾਂਧੀ ਦਾ ਜਾਂ ਰੂਸੋ ਦਾ, ਗ੍ਰੇਟਸ ਦਾ, ਕਰੋ ਐਂਡ ਕਰੋ ਦਾ, ਜਾਂ ਵਾਇਗੋਤਸਕੀ ਦਾ, ਇਹਨਾਂ ਚੀਜ਼ਾਂ ਨੂੰ ਤੁਸੀਂ ਜ਼ਰੂਰ ਯਾਦ ਰੱਖਣਾ, ਚੇਤੇ ਰੱਖਣਾ। 19th ਪ੍ਰਸ਼ਨ ਹੈ ਸਾਡਾ, ਅਭਿਪ੍ਰੇਰਣਾ ਯਾਨੀ ਮੋਟੀਵੇਸ਼ਨ। ਮੋਟੀਵੇਸ਼ਨ ਬੱਚੇ ਵਿੱਚ ਕੀ ਪੈਦਾ ਕਰਦਾ ਹੈ? ਜਦੋਂ ਅਸੀਂ ਬੱਚੇ ਨੂੰ ਮੋਟੀਵੇਟ ਕਰਦੇ ਹਾਂ, ਉਹਨੂੰ ਹਲਾਸ਼ੇਰੀ ਦਿੰਦੇ ਹਾਂ, ਤਾਂ ਬੱਚਾ ਆਲਸੀ ਹੋ ਜਾਂਦਾ ਹਲਾਸ਼ੇਰੀ ਦੇਣ ਨਾਲ, ਜਾਂ ਬੱਚਾ ਉਕਾਊ ਹੋ ਜਾਂਦਾ ਹੈ ਯਾਨੀ ਬੋਰ ਹੋ ਜਾਂਦਾ, ਜਾਂ ਫਿਰ ਬੱਚਾ ਉਹਨੂੰ ਮੋਟੀਵੇਟ ਕਰੋ, ਉਹਦੇ ਮਤਲਬ ਦੀ ਗੱਲ ਕਰੋ, ਉਹਨੂੰ ਉਤਸ਼ਾਹਿਤ ਕਰੋ, ਕਿ ਉਹ ਨਿਰਾਸ਼ ਹੋ ਜਾਂਦਾ? ਨਹੀਂ, ਬੱਚਾ ਕ੍ਰਿਆਸ਼ੀਲ, ਬੱਚਾ ਜ਼ਿਆਦਾ ਐਕਟਿਵ ਹੈ। ਜਦੋਂ ਉਸਨੂੰ ਜਿੰਨਾ ਮੋਟੀਵੇਟ ਕੀਤਾ ਜਾਏਗਾ, ਬੱਚਾ ਉਨਾ ਕ੍ਰਿਆਸ਼ੀਲ ਹੋ ਜਾਏਗਾ। 20th ਪ੍ਰਸ਼ਨ ਹੈ ਸਾਡਾ, ਮਨੁੱਖ ਜਾਤੀ ਦੇ ਵਿਕਾਸ ਦਾ ਮੁੱਖ ਕਾਰਨ ਕੀ ਹੈ? ਕਿ ਮਨੁੱਖ ਜਾਤੀ ਪੜ੍ਹ ਕੇ ਵਿਕਸਿਤ ਹੋਈ ਹੈ, ਕਿ ਮਨੁੱਖ ਜਾਤੀ ਲਿਖ ਲਿਖ ਕੇ ਵਿਕਸਿਤ ਹੋਈ ਹੈ, ਜਾਂ ਮਨੁੱਖ ਜਾਤੀ ਨਕਲ ਮਾਰ ਮਾਰ ਕੇ ਜਿਹੜੀ ਹੈ ਉਹ ਵਿਕਸਿਤ ਹੋਈ ਹੈ? ਨਹੀਂ, ਮਨੁੱਖ ਜਾਤੀ ਸਿੱਖ ਸਿੱਖ ਕੇ, ਉਹ ਭਾਵੇਂ ਸਿੱਖਣਾ ਉਸਦਾ ਅਨੌਪਚਾਰਿਕ ਸੀ, ਮੌਖਿਕ ਸੀ, ਪਰੰਤੂ ਜੋ ਮਨੁੱਖ ਜਾਤੀ ਹੈ ਉਹ ਸਿੱਖ ਸਿੱਖ ਕੇ ਵਿਕਸਿਤ ਹੋਈ ਹੈ। ਸਾਡਾ 21th ਪ੍ਰਸ਼ਨ,
ਸਿੱਖਿਆ ਦੇ ਸੰਕਲਪ ਯਾਨੀ ਕਨਸੈਪਟ ਆਫ ਲਰਨਿੰਗ, ਕਨਸੈਪਟ ਆਫ ਲਰਨਿੰਗ ਦਾ ਅਸਲ ਵਿੱਚ ਕੀ ਅਰਥ ਹੈ? ਸਕੂਲੀ ਸਿੱਖਣ ਨੂੰ ਕਨਸੈਪਟ ਆਫ ਲਰਨਿੰਗ ਕਹਿੰਦੇ ਹੈ ਜਾਂ ਲਿਖਣ ਦੀ ਪ੍ਰੋਸੈਸ ਪ੍ਰਕਿਰਿਆ ਨੂੰ ਜਿਹੜਾ ਕਨਸੈਪਟ ਆਫ ਲਰਨਿੰਗ ਕਹਿੰਦੇ ਹੈ, ਜਾਂ ਫਿਰ ਘਰੇਲੂ ਸਿੱਖਿਆ ਨੂੰ, ਘਰ ਦੀ ਜਿੱਤੀ ਸਿੱਖਿਆ ਨੂੰ ਕਨਸੈਪਟ ਆਫ ਲਰਨਿੰਗ ਕਹਿੰਦੇ ਹੈ, ਜਾਂ ਫਿਰ ਜੋ ਜੀਵਨ ਭਰ ਬੱਚੇ ਦੇ ਜਨਮ ਤੋਂ ਲੈ ਕੇ ਅੰਤਿਮ ਦਿਨ ਤੱਕ ਜੋ ਪ੍ਰਕਿਰਿਆ ਚੱਲਦੀ ਹੈ ਉਸਨੂੰ ਸਿੱਖਿਆ ਦਾ ਸੰਕਲਪ ਕਹਿੰਦੇ ਹੈ, ਕਨਸੈਪਟ ਆਫ ਲਰਨਿੰਗ। ਇਹ ਤੁਹਾਨੂੰ ਪਤਾ ਹੋਣਾ ਚਾਹੀਦਾ ਜੀ, ਜੋ ਲਰਨਿੰਗ ਹੈ ਉਹ ਜੀਵਨ ਪਰਯੰਤ ਯਾਨੀ ਆ ਜੀਵਨ ਚੱਲਣ ਵਾਲੀ ਪ੍ਰਕਿਰਿਆ ਹੈ, ਜੀਵਨ ਭਰ ਚੱਲਣ ਵਾਲੀ। 20ਵਾਂ ਪ੍ਰਸ਼ਨ ਹੈ ਸਾਡਾ, 22ਵਾਂ ਪ੍ਰਸ਼ਨ ਹੈ ਸਿੱਖਣ ਦਾ। ਇੱਥੇ ਫਿਰ ਕੋਟੇਸ਼ਨ ਆ ਗਈ, ਇਸ ਨੂੰ ਤੁਸੀਂ ਵਿਚਾਰਕ ਦੇ ਨਾਲ ਨਾਮ ਦੇ ਨਾਲ ਯਾਦ ਕਰਨਾ। ਸਿੱਖਣ ਦਾ ਅਰਥ ਵਿਵਹਾਰ ਵਿੱਚ ਆਉਣ ਵਾਲਾ ਪ੍ਰਗਤੀਸ਼ੀਲ ਬਦਲਾਵ ਹੈ। ਜੇ ਬੱਚਾ ਸਿੱਖ ਰਿਹਾ, ਬੰਦਾ ਸਿੱਖ ਰਿਹਾ, ਉਹਦੇ ਵਿਵਹਾਰ ਵਿੱਚ ਕੋਈ A to Z ਤੱਕ ਫਰਕ ਪਿਆ ਕਿ ਨਹੀਂ, ਕੋਈ ਗੈਪ ਆਇਆ ਕਿ ਨਹੀਂ? ਜੇ ਗੈਪ ਆਇਆ, ਫਰਕ ਪਿਆ, ਤਾਂ ਉਹ ਸਿੱਖ ਰਿਹਾ। ਜੇ ਨਹੀਂ ਪਿਆ, ਜਿੱਦਾਂ ਉਹ ਪਹਿਲੇ ਊੜੇ ਆੜੇ 'ਤੇ ਸੀਗਾ, ਅੱਜ 1 ਸਾਲ ਬਾਅਦ ਵੀ ਊੜੇ ਆੜੇ 'ਤੇ, 10 ਸਾਲ ਬਾਅਦ ਵੀ ਊੜੇ ਆੜੇ 'ਤੇ, ਤਾਂ ਮਤਲਬ ਸਿੱਖ ਨਹੀਂ ਰਿਹਾ, ਪ੍ਰੋਸੈਸ ਆਫ ਲਰਨਿੰਗ ਨਹੀਂ ਹੋ ਰਿਹਾ, ਜੋ ਅਨੁਭਵ ਦੁਆਰਾ ਆਉਂਦਾ ਹੈ। ਹੁਣ ਜੋ ਸਿੱਖਣ ਵਿੱਚ, ਜੋ ਸਿੱਖਣ ਦਾ ਮਤਲਬ ਹੈ ਵੀ ਬੱਚੇ ਦੇ ਵਿਵਹਾਰ ਵਿੱਚ ਪ੍ਰਗਤੀਸ਼ੀਲ ਨਹੀਂ, ਅਗਾਂਹ ਵਧੂ ਬਦਲਾਵ, ਬੱਚਾ ਇਸ ਜਗ੍ਹਾ ਤੋਂ ਇਸ ਜਗ੍ਹਾ ਗਿਆ, ਇਸ ਜਗ੍ਹਾ ਤੋਂ ਇਸ ਜਗ੍ਹਾ ਗਿਆ, ਇਸਨੂੰ ਪ੍ਰਗਤੀਸ਼ੀਲ ਬਦਲਾਵ ਕਹੀਦਾ। ਅਤੇ ਕਰੋ ਐਂਡ ਕਰੋ ਨੇ ਕਿਹਾ, ਜਾਂ ਗੇਟਸ ਨੇ ਕਿਹਾ, ਜਾਂ ਫਿਰ ਸਕਿਨਰ ਜਾਂ ਵੁੱਡਵਰਡਸ ਨੇ ਕਿਹਾ, ਸਾਨੂੰ ਇੱਥੇ ਪਤਾ ਹੋਣਾ ਚਾਹੀਦਾ ਵੀ ਇਹ ਜੋ ਵਿਚਾਰ ਅਸੀਂ ਰੱਟ ਲੈਣਾ ਵੀ ਇਹ ਗੇਟਸ ਦਾ ਵਿਚਾਰ ਹੈ ਪ੍ਰਗਤੀਸ਼ੀਲ ਬਦਲਾਵ ਵਾਲਾ। ਹੁਣ ਸਾਡਾ 23ਵਾਂ ਪ੍ਰਸ਼ਨ ਹੈ, ਗ੍ਰਹਿਣ ਕਰਨਾ ਯਾਨੀ ਇਕਵੀਜ਼ਨ ਔਰ ਯਾਦ ਰੱਖਣਾ, ਲਰਨ ਯਾਨੀ ਮੈਮੋਰੀ ਵਿੱਚ ਰੱਖਣਾ, ਦੋਵੇਂ ਸਮੁੱਚੇ ਤੌਰ 'ਤੇ ਸਿੱਖਣਾ ਨੇ। ਇਹ ਕਿਸਨੇ ਕਿਹਾ ਵੀ ਜੋ ਇੱਕ ਤਾਂ ਯਾਦ ਰੱਖਣਾ ਲਰਨ ਯਾਨੀ ਦਿਮਾਗ ਵਿੱਚ ਰੱਖਣਾ, ਦੂਸਰਾ ਉਸਨੂੰ ਐਕਵਾਇਰ ਕਰਨਾ, ਸਿੱਖਣਾ, ਗ੍ਰਹਿਣ ਕਰਨਾ, ਕੀ ਇਹ ਸਕਿਨਰ ਦਾ ਹੈ ਵਿਚਾਰ ਜਾਂ ਗੇਟਸ ਦਾ ਹੈ? ਦੋਨੋਂ ਸਮੁੱਚੇ ਤੌਰ 'ਤੇ ਸਿੱਖਣਾ ਹੈ, ਦੋਨਾਂ ਦਾ ਮਤਲਬ ਕਰੋ ਐਂਡ ਕਰੋ ਦਾ ਜਾਂ ਰਵਿੰਦਰ ਨਾਥ ਟੈਗੋਰ ਦਾ ਹੈ, ਮਹਾਤਮਾ ਗਾਂਧੀ ਦਾ, ਕਿਸ ਦਾ? ਤੁਸੀਂ ਇਸ ਪੂਰੀ ਕੋਟੇਸ਼ਨ ਨੂੰ ਇਸ ਸਕਿਨਰ ਦੇ ਨਾਮ ਨਾਲ ਯਾਦ ਕਰੋਗੇ। ਔਰ 24ਵਾਂ ਪ੍ਰਸ਼ਨ ਹੈ ਸਾਡਾ, ਸਿੱਖਣਾ ਅਤੇ ਗ੍ਰਹਿਣ ਕਰਨਾ, ਲਰਨਿੰਗ ਐਂਡ ਇਕਵੀਜ਼ਨ, ਇੱਕ ਅਜਿਹਾ ਬਦਲਾਵ ਹੈ। ਬੱਚਾ ਲਰਨ ਕਰਦਾ, ਉਸਨੂੰ ਗ੍ਰਹਿਣ ਕਰਦਾ, ਆਤਮ ਸਾਤ ਕਰਦਾ, ਅਤੇ ਉਹ ਸਥਾਈ ਪਰਿਵਰਤਨ ਹੈ ਜਾਂ ਅਸਥਾਈ ਪਰਿਵਰਤਨ ਹੈ ਜਾਂ ਕਾਲਪਨਿਕ ਹੈ ਜਾਂ ਫਿਰ ਸਥੂਲ ਯਾਨੀ ਟੱਚ ਕਰ ਸਕਣ ਵਾਲਾ ਜੋ ਉਹ ਬਦਲਾਵ ਹੈ। ਸਾਨੂੰ ਪਤਾ ਹੋਣਾ ਚਾਹੀਦਾ ਵੀ ਲਰਨਿੰਗ ਐਂਡ ਇਕਵੀਜ਼ਨ ਜਿਹੜਾ ਇਹ ਜੀਵਨ ਦਾ ਸਥਾਈ ਬਦਲਾਵ ਹੈ। ਸਿੱਖ ਕੇ ਬੰਦਾ ਤਰੱਕੀ ਕਰਦਾ, ਵਿਕਾਸ ਕਰਦਾ ਬੁੱਧੀਮਾਨ ਦੇ ਤੌਰ 'ਤੇ, ਅਤੇ ਸਥਾਈ ਬਦਲਾਵ ਆਉਂਦਾ। 25ਵਾਂ ਪ੍ਰਸ਼ਨ ਹੈ ਸਾਡਾ, ਸਿੱਖਣ ਨਾਲ ਬੱਚਾ ਗ੍ਰਹਿਣ ਕਰਦਾ ਕੀ? ਕੀ ਸਿੱਖਣਾ ਬੱਚਾ ਗਿਆਨ ਹਾਸਲ ਕਰਦਾ, ਕੀ ਆਪਣੇ ਸਕਿੱਲਸ ਯਾਨੀ ਕੌਸ਼ਲ ਵਧਾਉਂਦਾ, ਜਾਂ ਉਹਦੀਆਂ ਮਨੋਬਿਰਤੀਆਂ 'ਚ ਫਰਕ ਪੈਂਦਾ, ਜਾਂ ਸਾਰੇ? ਸਾਨੂੰ ਪਤਾ ਹੋਣਾ ਚਾਹੀਦਾ ਲਰਨਿੰਗ ਨਾਲ, ਸਿੱਖਣ ਨਾਲ ਬੱਚਾ ਗਿਆਨ ਵੀ ਹਾਸਲ ਕਰਦਾ, ਬੱਚਾ ਕੌਸ਼ਲ ਵੀ ਹਾਸਲ ਕਰਦਾ, ਸਕਿੱਲਸ ਹਾਸਲ ਕਰਦਾ ਔਰ ਮਨੋਬਿਰਤੀਆਂ ਵੀ ਹਾਸਲ ਕਰਦਾ। ਤਾਂ ਮਤਲਬ ਉਪਰੋਕਤ ਸਾਰੇ ਠੀਕ ਹੋਏਗਾ। ਇੱਦਾਂ ਵੀ ਹੋ ਸਕਦਾ ਵੀ ਇਹ 'ਚ ਦੋ ਦਿੱਤੇ, ਗਿਆਨ ਔਰ ਮਨੋਬਿਰਤੀਆਂ, ਤੀਸਰਾ ਕੁਛ ਹੋਰ ਲਿਖਿਆ, ਫਿਰ ਚੌਥਾ ਲਿਖਿਆ ਪਹਿਲਾ ਅਤੇ ਤੀਜਾ, ਫਿਰ ਤੁਸੀਂ ਉੱਤੇ ਟਿੱਕ ਕਰੋਗੇ। 26ਵਾਂ ਪ੍ਰਸ਼ਨ ਹੈ ਸਾਡਾ, ਸਿੱਖਣਾ ਲਰਨਿੰਗ ਜੋ ਹੈ ਇੱਕ ਮਨੁੱਖ ਲਈ ਵਿਅਕਤੀਗਤ ਹੁੰਦੀ ਹੈ ਜਾਂ ਸਮੂਹਿਕ ਹੁੰਦੀ ਹੈ ਜਾਂ ਸਮਾਜਿਕ ਹੁੰਦੀ ਹੈ ਜਾਂ ਕਿ ਆਰਥਿਕ ਹੁੰਦੀ ਹੈ? ਇੱਥੇ ਗੱਲ ਧਿਆਨ ਦੇਣ ਯੋਗ ਹੈ, ਇੱਕ ਜੋ ਅਧਿਆਪਕ ਹੈ ਇੱਕ ਜਮਾਤ ਵਿੱਚ ਸਾਰੇ ਬੱਚੇ ਨੂੰ ਪੜ੍ਹਾ ਰਿਹਾ ਹੈ, ਪਰੰਤੂ ਹਰ ਬੱਚਾ ਉਸ ਤੋਂ ਅਲੱਗ ਅਲੱਗ ਤਰੀਕੇ ਨਾਲ ਲਰਨ ਕਰ ਰਿਹਾ ਔਰ ਉਸਨੂੰ ਐਕਵਾਇਰ ਕਰ ਰਿਹਾ, ਉਸਨੂੰ ਗ੍ਰਹਿਣ ਆਤਮਸਾਤ ਕਰ ਰਿਹਾ ਔਰ ਸਿੱਖਣ ਦੀ ਜੋ ਪ੍ਰਿਆ ਹੈ ਹਰੇਕ ਬੱਚੇ ਦੀ ਵਿਅਕਤੀਗਤ, ਹਰੇਕ ਬੱਚੇ ਦੀ ਪਰਸਨਲ ਹੈ। ਇੱਕ ਬੱਚੇ ਦੀ ਪ੍ਰਗਤੀ ਨੂੰ ਦੂਜੇ ਬੱਚੇ ਦੀ ਪ੍ਰਗਤੀ ਨਾਲ ਤੁਲਨਾ ਨਹੀਂ ਦੇ ਸਕਦੇ, ਭਾਵੇਂ ਬ੍ਰਿਲੀਅੰਟ ਤੋਂ ਬ੍ਰਿਲੀਅੰਟ ਬੱਚੇ ਹੋਣ, ਉਹਨਾਂ ਦੇ ਨੰਬਰਾਂ ਵਿੱਚ ਇੱਕ ਅੱਧ ਜਿਹੜੇ ਨੰਬਰਾਂ ਦਾ ਫਰਕ ਹੁੰਦਾ ਹੈ। ਇਸ ਦਾ ਮਤਲਬ ਹੈ ਵੀ ਸਿੱਖਣਾ ਹਰੇਕ ਮਨੁੱਖ ਲਈ ਆਪਣਾ ਪਰਸਨਲ ਹੈ, ਹਰ ਆਪਣਾ ਵਿਅਕਤੀਗਤ ਹੈ। ਅਤੇ 26ਵੇਂ ਦਾ ਪ੍ਰਸ਼ਨ ਹੈ, ਉੱਤਰ ਹੈ ਵਿਅਕਤੀਗਤ, ਲਰਨਿੰਗ ਜੋ ਹੈ ਹਰੇਕ ਬੱਚੇ ਦੀ ਆਪਣੀ ਪਰਸਨਲ ਹੈ। 27ਵਾਂ ਪ੍ਰਸ਼ਨ ਹੈ, ਬੱਚਾ ਰਸਮੀ ਯਾਨੀ ਔਪਚਾਰਿਕ ਯਾਨੀ ਸਕੂਲੀ ਭਾਸ਼ਾ, ਬੱਚਾ ਰਸਮੀ ਭਾਸ਼ਾ ਕਿਸ ਤੋਂ ਸਿੱਖਦਾ? ਜਿੱਦਾਂ ਮੈਂ ਮੰਨ ਲਓ ਪੰਜਾਬ ਪਹਿਲੇ ਜੋ ਸਾਡੀ ਪਿੱਠ ਭੂਮੀ ਸੀ ਉਹ ਮਾਂ ਬੋਲੀ ਪੰਜਾਬੀ ਵਾਲੀ ਸੀ, ਅਸੀਂ ਪਹਿਲੀ 'ਚ ਸਕੂਲ ਗਏ ਔਰ ਪਹਿਲੀ ਸਕੂਲ ਜਾ ਕੇ ਫਿਰ ਅਸੀਂ ਹਿੰਦੀ ਸਿੱਖੀ। ਇਹਦਾ ਮਤਲਬ ਰਸਮੀ ਭਾਸ਼ਾ ਜੋ ਮੇਰੀ ਪਹਿਲੀ ਭਾਸ਼ਾ ਸੀ ਉਹ ਮੇਰੀ ਹਿੰਦੀ ਸੀ, ਮਾਤ ਭਾਸ਼ਾ ਮੇਰੀ ਪੰਜਾਬੀ ਹੈ। ਇਸ ਤੋਂ ਬਾਅਦ ਮੈਂ 6ਵੀਂ ਜਮਾਤ ਵਿੱਚ ਇੰਗਲਿਸ਼ ਸਿੱਖੀ, ਇਸ ਤੋਂ ਇਲਾਵਾ ਹੋਰ ਭਾਸ਼ਾਵਾਂ ਦਾ ਜੋ ਗਿਆਨ ਲਿਆ ਉਹ ਫਿਰ ਦੂਜੀ ਤੀਜੀ ਭਾਸ਼ਾ ਇਸ ਤਰ੍ਹਾਂ ਜਿਹੜਾ ਉਹ ਉੱਤਰੋਤਰ ਯਾਨੀ ਜਿਹੜਾ ਸੀਕੁਐਂਸ ਵਾਈਜ਼ ਚੱਲਦਾ। ਅਤੇ ਜੋ ਰਸਮੀ ਭਾਸ਼ਾ ਹੈ, ਜੋ ਔਪਚਾਰਿਕ ਭਾਸ਼ਾ ਹੈ, ਉਹ ਬੱਚਾ ਕਿੱਥੋਂ ਸਿੱਖਦਾ? ਪਰਿਵਾਰ ਤੋਂ, ਪਰ ਪਰਿਵਾਰ ਤੋਂ ਤਾਂ ਬੱਚਾ ਮਾਤ ਭਾਸ਼ਾ ਸਿੱਖਦਾ, ਮਿੱਤਰਾਂ ਤੋਂ ਵੀ ਆਸ ਪਾਸ ਦੀ ਮਾਤ ਭਾਸ਼ਾ ਸਿੱਖਦਾ, ਜਾਂ ਸਕੂਲ ਤੋਂ ਰਸਮੀ ਯਾਨੀ ਜੋ ਉਸਦੀ ਔਪਚਾਰਿਕ ਭਾਸ਼ਾ ਹੈ ਉਹ ਸਿੱਖਦਾ ਸਕੂਲ ਤੋਂ। ਉਪਰੋਕਤ ਸਾਰਿਆਂ 'ਤੇ ਹੋ ਨਹੀਂ ਸਕਦਾ, ਉਪਰੋਕਤ ਸਾਰੇ ਤਾਂ ਹੁੰਦਾ ਜੇ ਤਿੰਨੋਂ ਆਪਸ਼ਨ ਇੱਕੋ ਵਰਗੇ ਹੁੰਦੇ।
ਇੱਥੇ ਪਰਿਵਾਰ ਔਰ ਮਿੱਤਰ ਇੱਕੋ ਵਰਗਾ ਆਪਸ਼ਨ ਹੈ, ਪਰੰਤੂ ਸਕੂਲ ਥੋੜ੍ਹਾ ਡਿਫਰੈਂਟ ਹੈ, ਇਸ ਕਰਕੇ ਅਸੀਂ ਸਾਰੇ ਨਹੀਂ ਕਹਿ ਸਕਦੇ। 28ਵਾਂ ਪ੍ਰਸ਼ਨ ਹੈ ਸਾਡਾ ਵੀ ਭਾਸ਼ਾ ਅਖਤਿਆਰ ਗ੍ਰਹਿਣ ਕਰਨਾ। ਭਾਸ਼ਾ ਅਖਤਿਆਰ ਕਰਨ ਦਾ ਸਭ ਤੋਂ ਅਹਿਮ ਢੰਗ ਕੀ ਹੈ? ਵੀ ਜੇ ਤੁਸੀਂ ਭਾਸ਼ਾ ਸਿੱਖਦੇ ਹਾਂ, ਉਸਨੂੰ ਆਤਮਸਾਤ ਕਰਦੇ ਹਾਂ, ਗ੍ਰਹਿਣ ਕਰਦੇ ਹਾਂ, ਉਸਨੂੰ ਕੁਦਰਤੀ ਵਾਤਾਵਰਣ ਸੁਣਨਾ, ਉਸਨੂੰ ਉਚਿਤ ਸਮੱਗਰੀ ਵਿੱਚ ਪੜ੍ਹਨਾ, ਵਿਆਕਰਣ ਸੰਰਚਨਾਵਾਂ ਨੂੰ ਸਿੱਖਣਾ ਯਾਨੀ ਗ੍ਰਾਮਰ ਸਿੱਖਣਾ, ਜਾਂ ਜਮਾਤ ਵਿੱਚ ਉਪਚਾਰਿਕ ਅਧਿਆਪਕ ਯਾਨੀ ਜੋ ਫੋਰਮਲ ਟੀਚਿੰਗ ਹੁੰਦੀ ਹੈ ਕਲਾਸਰੂਮ ਵਿੱਚ, ਉਸ ਤੋਂ ਸਿੱਖ ਸਕਦਾ ਹੈ। ਭਾਸ਼ਾ ਨੂੰ ਜੇ ਸਹੀ ਤੌਰ 'ਤੇ ਸਿੱਖਣਾ ਹੈ ਤਾਂ ਸਾਨੂੰ ਉਸਨੂੰ ਕੁਦਰਤੀ ਮਾਹੌਲ ਵਿੱਚ ਸਿੱਖਣਾ ਪਵੇਗਾ, ਉਸਨੂੰ ਸੁਣਨਾ ਪਵੇਗਾ। ਜਿਵੇਂ ਕਿ ਕਈ ਲੋਕ ਹਿੰਦੁਸਤਾਨ 'ਚ ਪੰਜਾਬੀ ਭਾਸ਼ਾ ਸਿੱਖਣ ਆਉਂਦੇ ਨੇ, ਅਤੇ ਜੇ ਉਹਨਾਂ ਦਾ ਵਸੇਬਾ ਜੋ ਉਹਨਾਂ ਦੀ ਰਿਹਾਇਸ਼ ਹੈ ਨਾ, ਉਹ ਪੰਜਾਬੀ ਘਰਾਂ ਵਿੱਚ ਕੀਤੀ ਜਾਂਦੀ। ਜਦੋਂ ਵਿਦੇਸ਼ੀ ਵਿਦਿਆਰਥੀ ਯੂਨੀਵਰਸਿਟੀਆਂ ਵੱਲੋਂ ਪੰਜਾਬੀ ਸਿੱਖਣ ਆਉਂਦੇ ਨੇ ਬਾਹਰ ਦੀਆਂ ਯੂਨੀਵਰਸਿਟੀਆਂ ਵੱਲੋਂ, ਤਾਂ ਉਹਨਾਂ ਦੀ ਜੋ ਰਿਹਾਇਸ਼ ਹੈ ਯੂਨੀਵਰਸਿਟੀਆਂ ਹੋਸਟਲ 'ਚ ਨਹੀਂ ਕੀਤੀ ਜਾਂਦੀ, ਉਹਨਾਂ ਨੂੰ ਪੰਜਾਬੀ ਬੋਲਦੇ ਘਰਾਂ ਵਿੱਚ ਠਹਿਰਿਆ ਜਾਂਦਾ, ਤਾਂ ਕਿ ਉਹਨਾਂ ਨੂੰ ਕੁਦਰਤੀ ਮਾਹੌਲ ਵਿੱਚ ਉਹ ਭਾਸ਼ਾ ਜਿਹੜੀ ਹੈ ਗ੍ਰਹਿਣ ਕਰਨੀ ਸੌਖੀ ਹੋ ਜਾਵੇ। ਜਦੋਂ ਅਸੀਂ ਐਸੇ ਬੱਚਿਆਂ ਨੂੰ ਯੂਨੀਵਰਸਿਟੀ ਦੇ ਕਮਰੇ 'ਚ ਠਹਿਰਾਵਾਂਗੇ, ਉਹ ਬੱਚਾ ਭਾਸ਼ਾ ਦੀਆਂ ਬਰੀਕੀਆਂ ਨਹੀਂ ਸਿੱਖ ਸਕਦਾ। ਸਾਡਾ 29ਵਾਂ ਪ੍ਰਸ਼ਨ ਹੈ, ਇਹਨਾਂ ਵਿੱਚੋਂ ਕਿਹੜਾ ਕਥਨ ਗਲਤ ਹੈ? ਗਲਤ। ਭਾਸ਼ਾ ਦੇ ਬੁਨਿਆਦੀ ਗਿਆਨ ਦੇ ਵਿਕਾਸ ਲਈ ਵਿਆਕਰਣਿਕ ਜ਼ਰੂਰੀ ਔਜ਼ਾਰ ਸੰਦ ਜਾਂ ਟੂਲ ਹੈ। ਬੁਨਿਆਦੀ ਗਿਆਨ, ਮੈਂ ਆਪਣੇ ਜਨਮ ਤੋਂ ਲੈ ਕੇ ਹੁਣ ਤੱਕ ਭਾਸ਼ਾ ਦਾ ਬੁਨਿਆਦੀ ਗਿਆਨ ਲੈ ਰਿਹਾ, ਬਚਪਨ ਵਿੱਚ ਲੈ ਲੈਂਦਾ ਬੁਨਿਆਦੀ ਗਿਆਨ ਬੱਚਾ, ਪਰ ਵਿਆਕਰਨ ਸਿੱਖਣ ਵਾਲੇ ਬਹੁਤ ਜ਼ਰੂਰੀ ਸੀ ਮੇਰੇ ਲਈ? ਨਹੀਂ, ਮੈਂ ਤਾਂ ਵਿਆਕਰਨ ਸਿੱਖੀ ਨਹੀਂ, ਮੈਂ ਤਾਂ ਪੰਜਾਬੀ ਦੀ ਜੋ ਵਿਆਕਰਨ ਸੀ ਉਹ 6ਵੀਂ ਤੋਂ ਬਾਅਦ ਸਿੱਖੀ, ਪਰੰਤੂ ਮੇਰੀ ਪੰਜਾਬੀ ਬਹੁਤ ਵਧੀਆ ਸੀ। ਇਸ ਦਾ ਮਤਲਬ ਹੈ ਵੀ ਭਾਸ਼ਾ ਦੇ ਬੁਨਿਆਦੀ ਗਿਆਨ ਦੇ ਵਿਕਾਸ ਲਈ ਜੋ ਵਿਆਕਰਨ ਹੈ ਬਹੁਤ ਜ਼ਰੂਰੀ ਟੂਲ ਹੈ, ਸੰਦ ਹੈ, ਔਜ਼ਾਰ ਹੈ, ਅਤੇ ਗਲਤ ਹੈ। ਭਾਸ਼ਾ ਦੇ ਕਾਰਜ ਅਭਿਵਿਅਕਤੀ ਹੈ ਵੀ ਜੋ ਭਾਸ਼ਾ ਹੈ ਨਾ ਉਹ ਅਭਿਵਿਅਕਤ ਯਾਨੀ ਉਹ ਐਕਸਪ੍ਰੈਸ ਕਰਨਾ ਸਿਖਾਉਂਦੀ, ਠੀਕ ਹੈ। ਭਾਸ਼ਾ ਅਤੇ ਵਿਚਾਰ ਅੰਤਰ ਨਿਰਭਰ ਨੇ। ਭਾਸ਼ਾ ਵਿਚਾਰਾਂ ਨੂੰ ਜਿਹੜੀ ਹੈ ਉਹ ਪ੍ਰੇਸ਼ਿਤ ਕਰਦੀ ਹੈ, ਉਹ ਉਸਨੂੰ ਸੰਚਰਿਤ ਕਰਦੀ ਹੈ, ਉਹਦਾ ਭਾਵਾਂ ਦਾ ਪ੍ਰਦਰਸ਼ਨ ਕਰਦੀ ਹੈ, ਔਰ ਵਿਚਾਰ ਭਾਸ਼ਾ ਦੀ ਸਵਾਰੀ ਕਰਕੇ ਉਹ ਪ੍ਰਗਟ ਹੁੰਦੇ ਨੇ। ਇਹਦਾ ਮਤਲਬ ਦੋਨੋਂ ਅੰਤਰ ਨਿਰਭਰ ਨੇ, ਇਹ ਵੀ ਠੀਕ ਹੈ। ਭਾਸ਼ਾ ਦੀਆਂ ਪਾਠ ਪੁਸਤਕਾਂ ਅਧਿਆਪਕ ਵਾਸਤੇ ਸੰਦਰਭ ਬਿੰਦੂਆਂ ਨੇ ਹੁੰਦੀਆਂ ਨੇ, ਜੋ ਭਾਸ਼ਾ ਦੀਆਂ ਪੁਸਤਕਾਂ ਨੇ ਨਾ, ਟੈਕਸਟ ਬੁੱਕ ਨੇ, ਅਧਿਆਪਕ ਉਹਨਾਂ ਤੋਂ ਰੈਫਰੈਂਸ ਲੈਂਦੇ ਨੇ, ਇਹ ਵੀ ਠੀਕ ਹੈ। ਪਰੰਤੂ ਵਿਆਕਰਨ ਬਹੁਤ ਜ਼ਰੂਰੀ ਹੈ ਬੁਨਿਆਦੀ ਵਿੱਚ, ਅਤੇ ਇਹ ਜ਼ਰੂਰੀ ਨਹੀਂ ਹੈ। ਤੀਸਰਾ ਤੁਹਾਨੂੰ ਕਨਫਿਊਜ਼ ਕਰ ਸਕਦਾ, 30ਵਾਂ ਪ੍ਰਸ਼ਨ, ਰਜਿਸਟਰ। ਸਾਨੂੰ ਪਤਾ ਰਜਿਸਟਰ ਕਿਹਨੂੰ ਕਹਿੰਦੇ? ਵੀ ਜੋ ਵੱਡੀ ਸਾਰੀ ਕਾਪੀ ਹੁੰਦੀ ਹੈ ਜਿੱਥੇ ਹਾਜ਼ਰੀ ਲਾਈ ਜਾਂਦੀ, ਜਿੱਥੇ ਸਾਰਾ ਕੁਝ ਨੋਟ ਕੀਤਾ, ਉਹ ਰਜਿਸਟਰ ਹੈ। ਪਰੰਤੂ ਜੋ ਰਜਿਸਟਰ ਕੰਸੈਪਟ ਹੈ, ਜੋ ਟਰਮ ਹੈ, ਉਹ ਕਿਹਦੇ ਲਈ ਇਸਤੇਮਾਲ ਕੀਤੀ ਜਾਂਦੀ ਹੈ ਅਸੀਂ ਦੇਖਦੇ ਹਾਂ। ਰਜਿਸਟਰ ਦਾ ਸੰਬੰਧ ਹੈ ਵਿਸ਼ੇਸ਼ ਅਨੁਸ਼ਾਸਨ ਦੀ ਸ਼ਬਦਾਵਲੀ ਯਾਨੀ ਵਿਸ਼ੇਸ਼ ਟਰਮੀਨੋਲੋਜੀ ਨਾਲ। ਫਿਰ ਲਿਖਿਆ ਹੈ, ਦੂਸਰਾ ਵਿਸ਼ੇ ਵਿੱਚ ਇਸਤੇਮਾਲ ਹੋਣ ਵਾਲੀ ਸਾਰੀ ਕਿਸਮਾਂ ਦੇ ਵਾਕਾਂ ਨੂੰ ਰਜਿਸਟਰ ਕਹਿੰਦੇ ਹਾਂ, ਜਾਂ ਹਰ ਕਿਸਮ ਦੀ ਪੜ੍ਹਾਈ ਨੂੰ ਰਜਿਸਟਰ ਕਹਿੰਦੇ ਹਾਂ, ਜਾਂ ਫਿਰ ਮੁਲੰਕਣ ਯਾਨੀ ਜੋ ਅਸੀਂ ਇਵੈਲੂਏਸ਼ਨ ਕਰਦੇ ਹਾਂ, ਬੱਚੇ ਦੀ ਪ੍ਰੀਖਿਆ ਲੈਂਦੇ ਹਾਂ, ਨੰਬਰ ਦਿੰਦੇ ਹਾਂ, ਉਹਨਾਂ ਦਾ ਰਿਕਾਰਡ ਰੱਖਣ ਵਾਲੀ ਕਾਪੀ ਨੂੰ ਅਸੀਂ ਰਜਿਸਟਰ ਕਹਿੰਦੇ ਹਾਂ। ਤੁਹਾਨੂੰ ਇਹ ਜੋ ਆਂਸਰ ਹੈ ਠੀਕ ਲੱਗ ਸਕਦਾ, ਕਿਉਂਕਿ ਇੱਥੇ ਰਿਕਾਰਡ ਰੱਖਣ ਵਾਲੀ ਜੋ ਕਾਪੀ ਉਸਨੂੰ ਰਜਿਸਟਰ ਕਿਹਾ ਜਾਂਦਾ ਹੈ। ਪਰੰਤੂ ਰਜਿਸਟਰ ਦਾ ਮਤਲਬ ਹੈ ਵਿਸ਼ੇਸ਼ ਅਨੁਸ਼ਾਸਨ ਦੀ ਸ਼ਬਦਾਵਲੀ, ਵਿਸ਼ੇਸ਼ ਟਰਮ ਵਿੱਚ ਵਰਤਿਆ ਜਾਣ ਵਾਲਾ ਸ਼ਬਦ। ਹੁਣ ਸਾਡਾ 31ਵਾਂ ਪ੍ਰਸ਼ਨ ਹੈ, NCF ਨੈਸ਼ਨਲ ਕਰੀਕੁਲਮ ਫਰੇਮਵਰਕ 2005 ਯਾਨੀ ਸਰਕਾਰ ਦੇ ਹਿਊਮਨ ਰਿਸੋਰਸ ਮਿਨਿਸਟਰੀ ਵੱਲੋਂ ਜਿਹੜੇ ਭਾਸ਼ਾ ਦੇ ਵਿਭਾਗ ਆਉਣ ਵਾਲੇ ਸਮੇਂ ਲਈ ਨਵੀਆਂ ਨੀਤੀਆਂ ਦੇ ਹਿਸਾਬ ਨਾਲ ਜਿਹੜੇ ਪਾਠਕ੍ਰਮ ਜਾਂ ਕਰੀਕੁਲਮ ਤਿਆਰ ਕਰਦੇ ਨੇ, 2005 ਵਿੱਚ ਜੋ ਨੈਸ਼ਨਲ ਕਰੀਕੁਲਮ ਫਰੇਮਵਰਕ ਤਿਆਰ ਹੋਇਆ, ਉਸ ਦੇ ਅਨੁਸਾਰ ਭਾਸ਼ਾ ਸਿੱਖਿਆ ਕੀ ਹੈ? ਵਿਦਿਆਰਥੀਆਂ ਦੇ ਉਚਾਰਨ ਅਤੇ ਲਗਾਂ ਯਾਨੀ ਮਾਤਰਾ ਦੇ ਸੁਧਾਰ 'ਤੇ ਜ਼ਿਆਦਾ ਜ਼ੋਰ ਦਿੰਦੀ ਹੈ, ਜਾਂ ਫਿਰ ਵਿਦਿਆਰਥੀਆਂ ਨੂੰ ਪਾਠ ਪੁਸਤਕ ਦਾ ਇੱਕ ਇੱਕ ਅੱਖਰ ਯਾਦ ਕਰਨ 'ਤੇ ਜ਼ੋਰ ਦਿੰਦੀ ਹੈ, ਜਾਂ ਫਿਰ ਵਿਦਿਆਰਥੀਆਂ ਦੀ ਕ੍ਰਿਆਸ਼ੀਲਤਾ ਜਾਂ ਸਹਿਭਾਗਿਤਾ 'ਤੇ ਬਲ ਦਿੰਦੀ ਹੈ। ਕ੍ਰਿਆਸ਼ੀਲਤਾ ਦਾ ਐਕਟੀਵਿਟੀ, ਔਰ ਸਹਿਭਾਗਿਤਾ ਦਾ ਮਤਲਬ ਉਸ ਵਿੱਚ ਭਾਗ ਲੈ ਕੇ ਉਸਨੂੰ ਸਿੱਖਣਾ, ਠੀਕ ਹੈ, ਉਸ ਵਿੱਚ ਇਨਵਾਲਵ ਹੋਣਾ। ਲਾਸਟ ਹੈ ਵਿਦਿਆਰਥੀਆਂ ਦੇ ਲਿਖਣ 'ਤੇ ਬਲ ਦੇਣਾ, ਇੱਥੇ ਤਾਂ ਅੱਖਰ ਅੱਖਰ ਯਾਦ ਕਰਨ 'ਤੇ ਬਲ ਦੇਣਾ, ਇੱਥੇ ਅਸੀਂ ਲਿਖਣ 'ਤੇ ਜ਼ੋਰ ਦੇਣਾ, ਇੱਥੇ ਅਸੀਂ ਉਚਾਰਨ ਔਰ ਲਗਾ ਮਾਤਰਾ ਦੇ ਸੁਧਾਰ 'ਤੇ ਜ਼ੋਰ ਦੇਣਾ। ਪਰ ਸਾਨੂੰ ਪਤਾ ਹੋਣਾ ਚਾਹੀਦਾ ਹੈ ਜੋ ਨੈਸ਼ਨਲ ਕਰੀਕੁਲਮ ਫਰੇਮਵਰਕ ਹੈ 2005 ਦਾ, ਉਸ ਵਿੱਚ ਜੋ ਵਿਦਿਆਰਥੀਆਂ ਦੀ ਜੋ ਕ੍ਰਿਆਸ਼ੀਲਤਾ ਸਹਿਭਾਗਿਤਾ 'ਤੇ ਬਲ ਦਿੰਦੀ ਹੈ, ਯਾਨੀ ਬੱਚੇ ਐਕਟਿਵ ਹੋ ਕੇ ਉਸ ਐਕਟੀਵਿਟੀ ਵਿੱਚ, ਉਸ ਕਰੀਕੁਲਮ ਵਿੱਚ ਇਨਵੋਲਵ ਹੋ ਕੇ ਸਿੱਖ ਲੈਣ ਕਿਸੇ ਵੀ ਵਿਸ਼ੇ, ਕਿਸੇ ਵੀ ਉਦੇਸ਼ ਨੂੰ। ਇਸ ਨੂੰ ਅਸੀਂ ਕਹਿੰਦੇ ਹਾਂ NCF 2005, ਜਿਸ ਵਿੱਚ ਵਿਦਿਆਰਥੀ ਐਕਟਿਵ ਹੋ ਕੇ ਔਰ ਕੋਆਰਡੀਨੇਟ ਕਰਕੇ ਔਰ ਉਸ ਵਿੱਚ ਭਾਗ ਲੈ ਕੇ ਉਸ ਵਿੱਚ ਸ਼ਾਮਿਲ ਹੋ ਕੇ ਅਤੇ ਫਿਰ ਵਿੱਦਿਆ ਸਿੱਖਦੇ ਨੇ, ਭਾਸ਼ਾ ਸਿੱਖਦੇ ਨੇ। 32ਵਾਂ ਪ੍ਰਸ਼ਨ ਹੈ ਸਾਡਾ, ਵੀ ਸਿੱਖਣਾ ਕਿਹੜੀ ਕਿਸਮ ਦੀ ਪ੍ਰਕਿਰਿਆ ਹੈ?
कि वह अध्यात्मिक यानी रब बारे ज्ञान देने वाली प्रक्रिया है, कि वह रहस्यवादी है, मिस्टिक है, कि वह मनोविज्ञानिक है, कि वह उपरोक्त कोई भी नहीं। सानू पता है भी जो सीखना है ना, जो लर्निंग है, जो एजुकेशन है, वह मनोविज्ञान संबंधित है। जिन्हें भी पुस्तकें छपदी ने भी भाषा के सिद्धांतों बारे, भाषा के विज्ञान बारे, भाषा को सिखाने बारे, उन्होंने सारे का आधार बाल मनोविज्ञान होंगे। तो बाल मनोविज्ञान के आधार पर ही जोड़ा ना वो सारा नैशनल करिकुलम फ्रेमवर्क तय किया जाता है। तो मनोविज्ञान जोड़ा ना सीखने की प्रक्रिया है, मनोविज्ञानिक प्रक्रिया। हुण असीं आखिरी वाला प्रश्न कर रहे हैं, 33वां प्रश्न है साडा, भी जल्दी सीखने और ग्रहण करन लई एक्वायर करन लई विद्यार्थी क्यों जाना चाहिए, जिहड़ा बच्चा जल्दी सीखे किदां दा, कि वह कार्यशील क्रियाशील एक्टिव होना चाहिए, जां वह आलसी होना चाहिए, जां सुस्त होना चाहिए, जां सारे सारे तां हुंदा जे इत्थे सुस्त आलसी कमजोर हुंदा तां, जां फिर कार्यशील जिहड़ा चुस्त और रिस्पोंस देने वाला इदां दा, फिर सारे आंदे। पर इत्थे जो कार्यशील हैगा, एक्टिव है, इहो जिहे विद्यार्थी जल्दी सीखते और जल्दी ग्रहण करते हैं। मैं आप जी बेनती करांगा भी इन्हां MCQs तो बाद तुसी अपने किसी भी सैंपल पेपर तो या ऑनलाइन किसी तरह के किसी यूनिवर्सिटी के इस तरह अध्यापक पात्रता पंजाबी भाषा के इस तरह के MCQ कढ़ के उस तरह तैयारी कर सकते हो। आप जी शुभकामना दिंदा विदा लैंदा हाँ। वाहिगुरू जी का खालसा, वाहिगुरू जी की फतेह।